ਵਾਹਿਗੁਰੂ जी का खालसा वाहिगुरू जी की फतेह। मैं तुहाडी होस्ट नीलम कौर ते मैं TV 84 ਦੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ ਡਾਕਟਰ ਅਮਰਜੀਤ ਸਿੰਘ ਮੇਰੇ ਨਾਲ ਬੈਠੇ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਜੀ। ਡਾਕਟਰ ਸਾਹਿਬ ਵੈਲਕਮ ਟੂ ਅਵਰ ਸ਼ੋ। थैंक यू जी डॉक्टर साहब, ਅੱਜ 17 ਜੂਨ 2014 3 ਹਾੜ ਨਾਨੋਸ਼ਾਹੀ ਸੰਮਤ 546 ਦਾ ਦਿਨ ਹੈ। ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਤੁਹਾਡਾ ਵੀਕਐਂਡ ਕਿਸ ਤਰ੍ਹਾਂ ਗੁਜ਼ਰਿਆ ਤੇ ਅੱਜ ਦਾ ਕੋਈ ਅਹਿਮ ਮੁੱਦਾ। देखो वीकेंड मैं वाशिंगटन मैट्रो एरिया ਦੇ ਵਿੱਚ ਸੀ। ਦੋ ਗੁਰਦੁਆਰਾ ਸਾਹਿਬਾਨ, ਗੁਰਦੁਆਰਾ ਸਿੰਘ ਸਭਾ ਬ੍ਰੈਡਕ ਰੋਡ ਤੇ ਗੁਰਦੁਆਰਾ ਸਾਹਿਬ ਮੈਨੈਸਸ ਦੇ ਵਿੱਚ ਸੰਗਤਾਂ ਨੂੰ ਸੰਬੋਧਨ ਕੀਤਾ। ਇੱਕ ਦਿਨ ਸੈਟਰਡੇ ਸ਼ਾਮ, ਇੱਕ ਦਿਨ ਸੰਡੇ ਜੀ। ਬੀਤਿਆ ਕੱਲ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਨ ਸੀ। ਇਸ ਤੋਂ ਇਲਾਵਾ ਬੀਤੇ ਹਫਤੇ 'ਚ ਹੀ ਭਗਤ ਕਬੀਰ ਜੀ ਦਾ ਜਨਮ ਦਿਨ ਵੀ ਸੀ ਜੀ। ਔਰ ਇਸ ਸਾਰੇ ਦੇ ਨਾਲ ਹੀ ਘੱਲੂਘਾਰਾ ਜੂਨ 84 ਦੀਆਂ ਵੀ ਜਿਹੜੀਆਂ ਦੁਖਦ ਯਾਦਾਂ ਨੇ ਉਹ ਲਗਭਗ ਸਾਰਾ ਜੂਨ ਦਾ ਮਹੀਨਾ ਹੀ ਥਾਂ ਥਾਂ ਤੇ ਸਿੱਖ ਸੰਗਤਾਂ ਸੈਲੀਬ੍ਰੇਟ ਕਰ ਰਹੀਆਂ ਨੇ ਜੀ। ਸੋ ਵਾਸ਼ਿੰਗਟਨ DC ਜਾਣਾ ਗੋਇੰਗ ਬੈਕ ਟੂ ਹੋਮ ਵਾਲਾ ਹੁੰਦਾ ਜੀ। ਸਿੱਖ ਸੰਗਤਾਂ ਦੇ ਨਾਲ ਖੁੱਲ੍ਹ ਕੇ ਵਿਚਾਰ ਦਾ ਮੌਕਾ ਵੀ ਮਿਲਿਆ ਜੀ। ਔਰ ਬੀਤੇ ਕੱਲ ਕਿਉਂਕਿ ਸਾਡਾ ਜਿਹੜਾ ਘੱਲੂਘਾਰੇ ਦਾ ਰਿਚਮੰਡ ਹਿੱਲ ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਸੀ ਜਿਹਦੇ 'ਚ ਆਜ਼ਾਦ ਕਸ਼ਮੀਰ ਦੇ ਸਾਬਕਾ ਪ੍ਰਧਾਨ ਮੰਤਰੀ ਬੈਰਿਸਟਰ ਸੁਲਤਾਨ ਮਹਿਮੂਦ ਵੀ ਜਿਹੜੇ ਨੇ ਉਹ ਸੰਗਤ ਦੇ ਰੂਬਰੂ ਹੋਏ ਸਨ ਜੀ। ਉਸ ਫੀਚਰ ਨੂੰ ਬ੍ਰੌਡਕਾਸਟ ਕਰਨਾ ਸੀ। ਸੋ ਕੱਲ ਦਾ ਦਿਨ ਵੀ ਅਸੀਂ ਲਿਬਰਟੀ ਲਈ ਜੀ ਜੀ। ਔਰ ਕੱਲ ਸਾਡੇ ਇੱਕ ਖਾਸ ਮਿੱਤਰ ਵੀਰ ਪਰਮਜੀਤ ਸਿੰਘ ਜਿਹੜੇ ਸਾਨੂੰ ਅਕਸਰ ਲਿਖਦੇ ਵੀ ਨੇ, ਨਿਊਜ਼ ਵੀ ਭੇਜਦੇ ਨੇ, ਉਹਨਾਂ ਦੀ ਬੱਚੀ ਦੀ ਹਾਈ ਸਕੂਲ ਗ੍ਰੈਜੂਏਸ਼ਨ ਸੀ। ਉਸ ਦੇ ਵਿੱਚ ਵੀ ਪਾਰਟਿਸਿਪੇਸ਼ਨ ਦਾ ਮੌਕਾ ਮਿਲਿਆ ਜੀ। ਔਰ ਸ਼ਾਮ ਨੂੰ ਲੋਕਲ ਸਿੰਘਾਂ ਦੇ ਨਾਲ ਜਿਹੜੀ ਹੈ ਮੁਲਾਕਾਤ ਸੀ, ਖਾਸ ਤੌਰ 'ਤੇ ਕਿਵੇਂ ਅਸੀਂ ਪੰਥਕ ਏਜੰਡੇ ਨੂੰ ਅੱਗੇ ਤੋਰ ਸਕਦੇ ਇਸ ਮੁੱਦੇ ਦੇ ਉੱਤੇ। ਜਿਹੜੀਆਂ ਅਹਿਮ ਮੈਂ ਸਮਝਦਾ ਵੀ ਘਟਨਾਵਾਂ ਦੇ ਨਾਲ ਨਾਲ ਸਾਡੇ ਲਈ ਖੁਸ਼ੀ ਵਾਲੀ ਗੱਲ ਵੀ ਹੈ। ਔਰ ਮੈਂ ਸਮਝਦਾ ਵੀ ਬੇਸ਼ੱਕ RSS ਨੇ ਇਸ ਗੱਲ ਦੇ ਉੱਤੇ ਪੂਰਾ ਜ਼ੋਰ ਲਾਇਆ ਹੋਇਆ ਸੀ ਕਿ ਕਿਸ ਤਰੀਕੇ ਨਾਲ ਨਾਨਕਸ਼ਾਹੀ ਕੈਲੰਡਰ ਜਿਹਨੂੰ ਸੋਧਾਂ ਦੇ ਨਾਂ ਥੱਲੇ ਉਸ ਦਾ ਹਿੰਦੂਕਰਨ ਉਹਨਾਂ ਨੇ ਸ਼੍ਰੋਮਣੀ ਕਮੇਟੀ ਤੋਂ ਤਾਂ ਕਰਵਾਇਆ ਹੋਇਆ ਔਰ ਦਿੱਲੀ ਕਮੇਟੀ 'ਚ ਜਿੰਨੀ ਦੇਰ ਪਰਮਜੀਤ ਸਿੰਘ ਸਰਨਾ ਪ੍ਰਧਾਨ ਰਹੇ ਉਹਨਾਂ ਨੇ ਮੂਲ ਨਾਨਕਸ਼ਾਹੀ ਕੈਲੰਡਰ 2003 ਹੀ ਜਿਹੜਾ ਉਸ ਨੂੰ ਲਾਗੂ ਕੀਤਾ। ਪਰ ਹੁਣ ਜਦੋਂ ਕਿ ਉੱਥੇ ਮਨਜੀਤ ਸਿੰਘ ਜੀਕੇ ਜਿਹੜਾ ਅੱਜ ਕੱਲ੍ਹ ਸੁਖਬੀਰ ਬਾਦਲ ਦਾ ਏਜੰਟ ਬਣ ਕੇ ਇੱਥੇ ਵੀ ਘੁੰਮ ਰਿਹਾ, ਪਿਛਲੇ ਦਿਨਾਂ ਨਿਊਯਾਰਕ ਵਾਸ਼ਿੰਗਟਨ 'ਚ ਵੀ ਸੀ। ਸੋ ਉਸ ਨੂੰ ਇਹ ਟਾਸਕ ਦਿੱਤੀ ਹੋਈ ਹੈ ਕਿ ਵੀ ਬਾਹਰਲੇ ਸਿੱਖਾਂ ਨੂੰ ਬਾਹਰਲੀਆਂ ਯੂਨਿਟਾਂ ਅਕਾਲੀ ਦਲ ਦੀਆਂ ਭੰਗ ਕੀਤੀਆਂ ਹੋਈਆਂ ਨੇ ਅਤੇ ਉਹਨੂੰ ਇਸ ਕੰਮ ਦੇ ਲਈ ਲਾਇਆ ਹੋਇਆ ਕਿ ਬਾਹਰਲੇ ਸਿੱਖਾਂ ਨੂੰ ਚਾਟੇ ਕਿਵੇਂ ਲਾਉਣਾ। ਉਹ ਬੜੀਆਂ ਪੋਲੀਆਂ ਗੱਲਾਂ ਕਰਕੇ ਅੱਜ ਹੀ ਮੈਂ ਉਹਦਾ ਬਿਆਨ ਵੀ ਦੇਖ ਰਿਹਾ ਸੀ। ਉਹਨੇ ਕਿਹਾ ਕਿ ਜੀ ਭਾਰਤ ਸਰਕਾਰ ਨੂੰ ਜਿਵੇਂ ਕਾਂਗਰਸ ਨੇ ਬਲੈਕ ਲਿਸਟਾਂ ਬਣਾਈਆਂ ਸੀ, ਬਾਹਰਲੇ ਸਿੱਖਾਂ ਦੀ ਮੰਗ ਹੈ ਕਿ ਬਲੈਕ ਲਿਸਟਾਂ ਖਤਮ ਕੀਤੀਆਂ। ਉਹੀ ਡਰਾਮੇਬਾਜ਼ੀ ਪੁਰਾਣੀ ਜਿਹੜੇ ਪੁਰਾਣੇ ਟਾਊਟ ਕਰਦੇ ਸੀ ਕਾਂਗਰਸ ਦੇ ਵੇਲੇ, ਇਹ ਨਵੇਂ ਟਾਊਟ ਜਿਹੜੇ ਨੇ ਹੁਣ ਇਸ ਪਾਸੇ ਵੱਲ ਤੁਰੇ ਹੋਏ ਨੇ। ਸੋ ਇਹ ਵੀ ਉਹਨਾਂ ਦਾ ਜਿਹੜਾ ਦਿੱਲੀ ਕਮੇਟੀ ਨੇ ਵੀ ਜਿਹੜਾ ਉਹਦਾ ਹਿੰਦੂ ਭਗਵਾ ਕਰਨ ਵਾਲਾ ਕੈਲੰਡਰ ਮੰਨਿਆ ਔਰ ਪਿਛਲੇ ਕੁਛ ਹਫ਼ਤੇ ਪਹਿਲਾਂ ਹੀ ਅਸੀਂ ਇਸ ਦਾ ਵਿਚਾਰ ਵੀ ਕੀਤਾ ਸੀ ਕਿ ਕਿਵੇਂ RSS ਦੇ ਕਹਿਣ 'ਤੇ ਜਾਂ RSS ਦੇ ਮੋਦੀ ਨੂੰ ਅੱਗੋਂ ਖੁਸ਼ ਕਰਨ ਦੇ ਲਈ ਦਿੱਲੀ ਕਮੇਟੀ ਔਰ ਸ਼੍ਰੋਮਣੀ ਕਮੇਟੀ ਦੋਨੋਂ ਪੱਬਾਂ ਭਾਰ ਸੀ ਕਿ ਕਿਵੇਂ ਪਾਕਿਸਤਾਨ ਦੇ ਵਿੱਚ ਜਿਹੜੇ ਕਿ ਜਿਨ੍ਹਾਂ ਨੇ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ 16 ਜੂਨ ਨੂੰ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਨ ਮਨਾਉਣ ਦਾ ਫੈਸਲਾ ਕੀਤਾ ਸੀ ਔਰ ਲਗਾਤਾਰਤਾ ਨਾਲ ਉਹ ਮਨਾ ਰਹੇ ਨੇ ਪਿਛਲੇ ਸਾਰੇ ਸਾਲਾਂ ਤੋਂ ਕਿ ਕਿਵੇਂ ਉੱਥੇ ਵੀ ਇਹ ਹਿੰਦੂ ਕਰਨ ਵਾਲੇ ਕੈਲੰਡਰ ਨੂੰ ਲਾਗੂ ਕੀਤਾ ਜਾਏ। ਸੋ ਪਹਿਲਾਂ ਇੱਕ ਡੈਲੀਗੇਸ਼ਨ ਅਵਤਾਰ ਸਿੰਘ ਹਿੱਤ ਦੀ ਅਗਵਾਈ 'ਚ ਗਿਆ ਸੀ, ਉਹਨੂੰ ਵੀ ਉਹਨਾਂ ਨੇ ਉੱਥੋਂ ਜਿਹੜਾ ਉਹ ਬੇਰੰਗ ਵਾਪਸ ਭੇਜ ਦਿੱਤਾ। ਫਿਰ ਮੱਕੜ ਗਿਆ, ਮੱਕੜ ਨੇ ਉੱਥੇ ਡਰਾਮੇਬਾਜ਼ੀ ਇਹ ਕੀਤੀ ਵੀ ਲੋਕਲ ਸੰਗਤ 'ਚ ਵੀ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਔਰ ਆ ਕੇ ਮੀਡੀਆ ਨੂੰ ਬਿਆਨ ਦੇ ਦਿੱਤਾ ਕਿ ਜੀ ਪਾਕਿਸਤਾਨ ਕਮੇਟੀ ਮੰਨ ਗਈ ਹੈ, ਸੰਗਤ ਵੀ ਮੰਨ ਗਈ ਹੈ ਕਿ ਉਹ ਜਿਹੜਾ ਹੈ ਉਹ ਸਾਡੇ ਸੋ ਕਾਲਡ ਸੋਧੇ ਹੋਏ ਕੈਲੰਡਰ ਮੁਤਾਬਕ ਮਨਾਉਣਗੇ। ਹਾਲਾਂਕਿ ਅਗਲੇ ਦਿਨ ਹੀ ਪਾਕਿਸਤਾਨ ਕਮੇਟੀ ਵਾਲਿਆਂ ਨੇ ਬਿਆਨ ਦਿੱਤਾ ਕਿ ਇਹਦੇ ਬਿਲਕੁਲ ਗੱਲ ਠੀਕ ਨਹੀਂ ਹੈ, ਅਸੀਂ ਓਰੀਜਨਲ ਮੁਤਾਬਕ ਹੀ ਮਨਾਵਾਂਗੇ ਔਰ ਪੰਥ ਦੇ ਵਿੱਚ ਜਿਹੜੀ ਇਹ ਦੁਬਿਧਾ ਇਹਨਾਂ ਨੇ ਖੜੀ ਕੀਤੀ ਹੈ ਕੋਈ ਵੱਡਾ ਇਕੱਠ ਸੱਦ ਲੈਣ ਕਿ ਅਸੀਂ ਸਭ ਤੋਂ ਜ਼ਿਆਦਾ ਇਤਿਹਾਸਕ ਗੁਰਦੁਆਰੇ ਪਾਕਿਸਤਾਨ 'ਚ ਨੇ ਔਰ ਕੋਈ ਵੀ ਤਬਦੀਲੀ ਸਾਨੂੰ ਪੁੱਛੇ ਬਿਨਾਂ ਜਿਹੜੀ ਕਿਤੇ ਵੀ ਕੀਤੀ ਜਾਂਦੀ ਹੈ ਉਸ ਨੂੰ ਅਸੀਂ ਠੀਕ ਤਰ੍ਹਾਂ ਨਹੀਂ
ਕਦੇ ਵੀ ਐਕਸੈਪਟ ਕਰਾਂਗੇ। ਜੀ ਸੋ ਨਤੀਜੇ ਦੇ ਤੌਰ ਤੇ ਪ੍ਰੋਟੈਸਟ ਦੇ ਵਿੱਚ ਮੱਕੜ ਨੇ ਕਿਹਾ ਜੀ ਕਿ ਜੇ ਇਹ ਹੈ ਤੇ ਅਸੀਂ ਸ਼੍ਰੋਮਣੀ ਕਮੇਟੀ ਜਥਾ ਹੀ ਨਹੀਂ ਭੇਜੇਗੀ, ਅੱਗੇ ਨਹੀਂ ਤਾਂ 500 ਸਿੱਖਾਂ ਦਾ ਜਥਾ ਜਾਂਦਾ ਹੈ। ਇਹਨਾਂ ਨੇ ਸਮਝਿਆ ਜਥਾ ਨਹੀਂ ਜਾਏਗਾ, ਉੱਥੇ ਲੋਕਲ ਕਿੰਨੇ ਕੁ ਸਿੱਖ ਨੇ ਤੇ ਪ੍ਰੋਗਰਾਮ ਫਲॉप ਹੋਏਗਾ। ਔਰ ਮੈਂ ਸਮਝਦਾ ਵੀ ਖੁਸ਼ੀ ਦੀ ਗੱਲ ਇਹ ਹੈ ਕਿ ਜਿੱਥੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੰਨੇ ਪ੍ਰੈਸ਼ਰ ਦੇ ਬਾਵਜੂਦ 16 ਜੂਨ ਨੂੰ ਹੀ ਇਹ ਦਿਨ ਮਨਾਇਆ, ਗੁਰਦੁਆਰਾ ਡੇਰਾ ਸਾਹਿਬ ਲਾਹੌਰ ਜਿੱਥੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੋਈ, ਉੱਥੇ ਇਸ ਵਾਰ ਜਿੰਨੀ ਸੰਗਤ ਆਈ ਬਾਹਰਲੇ ਦੇਸ਼ਾਂ ਤੋਂ ਵੀ, ਕਿ ਸ਼ਾਇਦ ਬਾਹਰਲੇ ਸਿੱਖਾਂ ਨੂੰ ਇਹ ਗੱਲ ਇਹਨਾਂ ਦੀ RSS ਗੇਮ ਸਮਝ ਆ ਜਾਂਦੀ, ਉੱਥੇ ਈਵਨ ਭਾਰਤ ਤੋਂ ਵੀ, ਦਿੱਲੀ ਤੋਂ ਹੀ 400 ਦੇ ਕਰੀਬ ਸਿੱਖਾਂ ਦੇ ਜਿਹੜੇ ਨੇ ਜਥੇ ਦੇ ਰੂਪ ਦੇ ਵਿੱਚ ਸਿੱਖ ਗਏ, ਪੰਜਾਬ 'ਚ ਵੀ ਜਥੇ ਦੇ ਰੂਪ 'ਚ ਗਏ ਔਰ ਬੜੇ ਉਤਸ਼ਾਹ ਔਰ ਸ਼ਰਧਾ ਦੇ ਨਾਲ ਇਹ ਦਿਨ ਮਨਾਇਆ ਗਿਆ। ਔਰ ਉੱਥੇ ਉਹਨਾਂ ਨੇ ਉਸ ਇਕੱਠ ਦੇ ਵਿੱਚ ਇਹ ਮਤਾ ਵੀ ਪਾਸ ਕੀਤਾ। ਉਹਨਾਂ ਨੇ ਨਵੰਬਰ ਤੱਕ ਦਾ ਟਾਈਮ ਦਿੱਤਾ ਹੈ ਅਕਾਲ ਤਖਤ ਸਾਹਿਬ ਔਰ ਸ਼੍ਰੋਮਣੀ ਕਮੇਟੀ ਨੂੰ ਕਿ ਸਿੱਖਾਂ ਦਾ ਨੁਮਾਇੰਦਾ ਇਕੱਠ ਸੱਦ ਕੇ ਦੁਨੀਆ ਭਰ ਦੇ ਸਿੱਖਾਂ ਨੂੰ ਭਰੋਸੇ 'ਚ ਲੈ ਕੇ ਜੇ ਕੋਈ ਤਬਦੀਲੀ ਕੀਤੀ ਹੈ ਪਹਿਲੀ ਗਲਤ ਤਰੀਕੇ ਨਾਲ ਉਹਨੂੰ ਠੀਕ ਕਰੋ ਜੀ ਔਰ ਇਹਦੇ ਬਾਰੇ ਕੰਸੈਂਸਸ ਬਣਾਓ। ਉਹਨਾਂ ਨੇ ਸਗੋਂ ਇੱਕ ਹੋਰ ਉਹਨੂੰ ਉਹਨਾਂ ਨੇ ਨਾ ਹੀ ਉਹਨਾਂ ਨੇ ਉਸ ਕੈਲੰਡਰ ਦਾ ਨਾਂ ਜਿਹੜਾ ਹੁਣ ਜਿਹਨੂੰ ਉਹ ਸੋਧਿਆ ਕੈਲੰਡਰ ਕਹਿੰਦੇ ਨੇ, ਉਹਨਾਂ ਨੇ ਧਮੱਕੜ ਕੈਲੰਡਰ ਕਿਹਾ ਉਹਨੂੰ। ਸੋ ਮੈਂ ਵੀ ਪਹਿਲਾਂ ਪੜ੍ਹਿਆ ਵੀ ਧਮੱਕੜ ਕੀ ਹੈ, ਫਿਰ ਉਹਨਾਂ ਨੇ ਕਿਹਾ ਜੀ ਇਹ ਧੁੰਮੇ ਤੇ ਮੱਕੜ ਦਾ ਕੈਲੰਡਰ ਹੈ, ਕਿਉਂਕਿ RSS ਦੇ ਕਹਿਣ ਤੇ ਹਰਨਾਮ ਸਿੰਘ ਧੁੰਮਾ ਨੇ ਪ੍ਰਭਾਵਿਤ ਕੀਤਾ ਅਕਾਲੀ ਦਲ ਨੂੰ, ਮੱਕੜ ਨੂੰ। ਸੋ ਉਹਨਾਂ ਨੇ ਕਿਹਾ ਜੀ ਇਹ ਧਮੱਕੜ ਕੈਲੰਡਰ ਹੈ, ਮੱਕੜ ਦਾ ਤੇ ਧੁੰਮੇ ਦਾ, ਇਹਦੇ 'ਚ ਕੋਈ ਨਹੀਂ ਹੈ ਹੋਰ। ਸੋ ਅਸੀਂ ਸਮਝਦੇ ਹਾਂ ਕਿ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਇਹ ਨਹੀਂ ਕਰੋਗੇ ਤੇ ਅਸੀਂ ਨਵੰਬਰ ਦੇ ਵਿੱਚ ਨਨਕਾਣਾ ਸਾਹਿਬ ਦੇ ਵਿਖੇ ਜਿਹੜਾ ਸਿੱਖ ਸੰਗਤਾਂ ਦਾ ਇਕੱਠ ਸੱਦਾਂਗੇ ਦੁਨੀਆ ਭਰ ਤੋਂ ਔਰ ਇਸ ਬਾਰੇ ਫਾਈਨਲ ਆਪਣਾ ਜਿਹੜਾ ਫਿਰ ਅਸੀਂ ਫੈਸਲਾ ਲਵਾਂਗੇ। ਔਰ ਤੁਸੀਂ ਦੇਖੋ ਵੀ ਕਿਵੇਂ ਉਹ ਸ਼੍ਰੋਮਣੀ ਕਮੇਟੀ ਜਾਂ ਜਥੇਦਾਰ ਜਿਹੜਾ ਇੰਨੇ ਕੌਮ ਤੇ ਜ਼ੁਲਮ ਹੋ ਰਹੇ ਨੇ ਉਹਨਾਂ ਬਾਰੇ ਉਹਨਾਂ ਨੇ ਜਿਹੜਾ ਮੂੰਹ 'ਚ ਘੁੰਗਣੀਆਂ ਪਾਈਆਂ ਹੁੰਦੀਆਂ। ਫੌਰਨ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬਿਆਨ ਆ ਗਿਆ ਕਿ ਜੀ ਇਹ ਸਰਬੱਤ ਖਾਲਸਾ ਕਰਨ ਦਾ ਹੱਕ ਸਿਰਫ ਸ਼੍ਰੋਮਣੀ ਕਮੇਟੀ ਨੂੰ ਹੈ ਬੁਲਾਉਣ ਦਾ ਜੀ। ਔਰ ਇਹ ਕਿਉਂਕਿ ਸ਼੍ਰੋਮਣੀ ਕਮੇਟੀ ਦੁਨੀਆ ਦੇ ਸਿੱਖਾਂ ਦੀ ਧਾਰਮਿਕ, ਰਾਜਸੀ ਤੇ ਸਮਾਜਿਕ ਅਗਵਾਈ ਕਰਦੀ। ਮੈਂ ਇਸ ਹਫਤੇ ਦਾ ਕਾਲਮ ਅੱਜ ਹੀ ਲਿਖਿਆ। ਮੈਂ ਉਹਨਾਂ ਨੂੰ ਪੁੱਛਿਆ ਕਿ ਜਥੇਦਾਰ ਸਾਹਿਬ ਇਹ ਦੱਸਣਗੇ ਕਿ 18ਵੀਂ ਤੇ 19ਵੀਂ ਸਦੀ 'ਚ ਕਿਹੜੀ ਸ਼੍ਰੋਮਣੀ ਕਮੇਟੀ ਸੀ ਜਿਹੜੀ ਸਰਬੱਤ ਖਾਲਸਾ ਕਰਾਉਂਦੀ ਸੀ। ਸ਼੍ਰੋਮਣੀ ਕਮੇਟੀ ਦਾ ਗੁਰਦੁਆਰਾ ਐਕਟ ਥੱਲੇ 1925 'ਚ ਬਣੀ ਔਰ ਪਿਛਲੇ 3 ਸਾਲ ਤੋਂ ਜਿਹੜੇ ਮੈਂਬਰ ਚੁਣੇ ਗਏ ਸ਼੍ਰੋਮਣੀ ਕਮੇਟੀ ਦੇ ਉਹ ਤਾਂ ਸਹੁੰ ਵੀ ਨਹੀਂ ਚੁੱਕ ਸਕੇ, ਹਾਊਸ 'ਚ ਵੀ ਨਹੀਂ ਆਏ ਕਿਉਂਕਿ ਉਹਨਾਂ ਦੀ ਅਪੀਲ ਸੁਪਰੀਮ ਕੋਰਟ 'ਚ ਹੋਈ ਹੈ, ਸਾਈਧਾਰੀ ਫੈਡਰੇਸ਼ਨ ਨੇ ਕੀਤੀ ਹੋਈ ਹੈ। ਸੋ ਸ਼੍ਰੋਮਣੀ ਕਮੇਟੀ ਤਾਂ ਨਾਨ ਐਗਜ਼ਿਸਟੈਂਟ ਹੈ ਔਰ 18ਵੀਂ 19ਵੀਂ ਸਦੀ 'ਚ ਸਰਬੱਤ ਖਾਲਸਾ ਪੰਥ ਨੇ ਜਿਹੜਾ ਇਸ ਟ੍ਰੈਡੀਸ਼ਨ ਨੂੰ ਸ਼ੁਰੂ ਕੀਤਾ। ਇਸ ਨਾਲ ਸ਼੍ਰੋਮਣੀ ਕਮੇਟੀ ਪੰਜਾਬ, ਹਰਿਆਣਾ, ਹਿਮਾਚਲ ਦੇ ਇਤਿਹਾਸਕ ਗੁਰਦੁਆਰਿਆਂ ਦਾ ਪ੍ਰਬੰਧ ਕਰਦੀ ਹੈ, ਮੈਨੇਜਮੈਂਟਲ ਕਮੇਟੀ ਹੈ। ਹਾਂ, ਇਹ ਤਾਂ ਕਿਹਾ ਜਾ ਸਕਦਾ ਹੈ ਕਿ ਭਾਈ ਅਕਾਲ ਤਖਤ ਦੀ ਸੋਵਰਨਿਟੀ ਜਿਹੜੀ ਹੈ ਉਸ ਸਮੁੱਚੇ ਪੰਥ ਤੇ ਹੈ ਜਿੱਥੇ ਜਿੱਥੇ ਵੀ ਸਿੱਖ ਰਹਿੰਦੇ, ਪਰ ਹੁਣ ਜੇ ਅਕਾਲ ਤਖਤ ਦਾ ਜਥੇਦਾਰ ਉਸ ਸੋਵਰਨਿਟੀ ਨੂੰ ਇੱਕੋ ਤਨਖਾਹੀਆਂ ਦੀ ਟੀਮ ਸ਼੍ਰੋਮਣੀ ਕਮੇਟੀ ਦੀ ਜਿਹੜੇ ਕਿ ਮੁਲਾਜ਼ਮ ਨੇ 10,000 ਤੋਂ ਜ਼ਿਆਦਾ ਇਹਨਾਂ ਦੇ ਔਰ ਉਹਨਾਂ ਨੂੰ ਰਨ ਜਿਹੜਾ ਬਾਦਲ ਤੇ ਬਾਦਲ ਨੂੰ RSS ਕਰਦਾ, ਜੇ ਅਕਾਲ ਤਖਤ ਆਪਣੀ ਸੋਵਰਨਿਟੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੇ ਥੱਲੇ ਜਿਹੜਾ ਉਹ ਸੁੱਟ ਰਿਹਾ, ਫਿਰ ਆਲ ਦਾ ਮੋਰ ਰੀਜ਼ਨ ਹੈ ਕਿ ਬਾਹਰਲੇ ਸਿੱਖ ਇਸ ਗੱਲ ਬਾਰੇ ਚੇਤਨ ਹੋਣ ਕਿ ਕਿਵੇਂ ਤੁਸੀਂ ਅਕਾਲ ਤਖਤ ਨੂੰ ਲਿਬਰੇਟ ਕਰਾਣਾ ਜਾਂ ਕਿਸ ਤਰੀਕੇ ਦੇ ਨਾਲ ਅਸੀਂ ਅਕਾਲ ਤਖਤ ਦੀ ਸੋਵਰਨਿਟੀ ਨੂੰ ਕਾਇਮ ਰੱਖਣਾ। ਹਾਲਾਂਕਿ ਇਸ ਗੱਲ ਨਾਲ ਸ਼ਾਇਦ ਮੇਰੇ ਵੀ ਮਤਭੇਦ ਹੋਣਗੇ ਕਿ ਵੀ ਬਾਹਰ ਜਿਹੜਾ ਕੋਈ ਇਕੱਠ ਹੈ ਉਹਦੇ ਲਈ ਸ਼ਬਦ ਅਸੀਂ ਸਰਬੱਤ ਖਾਲਸਾ ਨਾ ਵੀ ਵਰਤੀਏ, ਉਸ ਦੇ ਲਈ ਕੋਈ ਸ਼ਬਦ ਜਿਹੜਾ ਹੈ ਉਹ ਵਰਲਡ ਕਨਕਲੇਵ ਆਫ ਸਿੱਖ ਸਮਿਟ ਜਾਂ ਸਿੱਖ ਕਾਨਫਰੰਸ ਕੁਝ ਵੀ ਵਰਤਿਆ ਜਾ ਸਕਦਾ, ਉਹ ਚਲੋ ਉਹਦੀ ਇੱਕ ਹਿਸਟੋਰੀਕਲ ਸੈਂਕਟਿਟੀ ਹੈ। ਪਰ ਇਹ ਕਹਿਣਾ ਕਿ ਜੀ ਸ਼੍ਰੋਮਣੀ ਕਮੇਟੀ ਨੂੰ ਹੀ ਹੱਕ ਹੈ ਕੋਈ ਫੈਸਲਾ ਲੈਣ ਦਾ, ਇਹ ਮੇਰਾ ਖਿਆਲ ਹੈ ਹੁਣ ਇਹ ਟੁੱਟੇਗਾ ਇਹਨਾਂ ਦਾ ਜਿਹੜਾ ਇਹ ਡਰਾਮਾ ਜਿਹਾ ਇਹਨਾਂ ਨੇ ਜੋ ਕੋਈ ਸ਼੍ਰੋਮਣੀ ਕਮੇਟੀ ਦੀ ਗੁੰਡਾ ਫੋਰਸ ਨੇ ਕੀਤਾ 6 ਜੂਨ ਨੂੰ, ਉਸ ਤੋਂ ਬਾਅਦ ਕਿਹੜਾ ਇਖਲਾਕੀ ਹੱਕ ਹੈ ਜਥੇਦਾਰ ਦਾ ਵੀ ਇਹ ਕਹਿਣ ਦਾ ਕਿ ਜੀ ਇਹ ਦੁਨੀਆ ਦੇ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ। ਤੁਸੀਂ 22 ਸਿੱਖ ਜਿਹੜੇ ਨੇ ਸਿੱਖਾਂ ਦੇ ਮੁੰਡੇ ਜਿਹੜੇ ਕਿ ਖਾਲਸਾਈ ਬਾਣੇ 'ਚ ਨੇ ਫੜ ਕੇ ਇਰਾਦਾ ਕਤਲ ਦੇ ਥੱਲੇ ਪੁਲਿਸ ਦੇ ਹਵਾਲੇ ਕੀਤੇ ਨੇ, ਹੁਣ ਦੂਜੀ ਸੋਵਰਨਿਟੀ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਜਿਹੜਾ ਹੈ ਉਹ ਕਹੋ ਜੀ ਕਿ ਸਿਰਫ ਉਹੀ ਕਰ ਸਕਦੀ ਹੈ। ਸੋ ਅਸੀਂ ਸਮਝਦੇ ਹਾਂ ਵੀ ਇਹ ਹੁਣ ਟਾਈਮ ਆ ਗਿਆ ਕਿ ਬਾਹਰਲੇ ਸਿੱਖ ਆਪਣਾ ਮਸਲ ਦਿਖਾਣ ਔਰ ਇਹਨਾਂ ਨੂੰ ਜਿਹੜਾ ਹੈ ਉਹ ਸਬਕ ਸਿਖਾਇਆ ਜਾਏ। ਇਸ ਗੱਲ ਦੇ ਨਾਲ ਹਾਲਾਂਕਿ ਸ਼ਾਇਦ ਵਕਤ ਥੋੜਾ ਜਿਹਾ ਲੱਗ ਜਾਏ, ਮੈਂ ਸਮਝਦਾ ਵੀ ਕਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਦੀ ਸੋਵਰਨਿਟੀ ਨੂੰ ਚੈਲੰਜ ਕਰਨ ਦੇ ਲਈ ਇੱਕ ਪਾਸੇ ਤਾਂ ਦੁਨੀਆ ਭਰ 'ਚ ਹੋਇਆ ਕਿ ਕਿਵੇਂ ਮੀਡੀਆ ਦੇ ਵਿੱਚ ਏਜੰਸੀਆਂ ਨੇ 6 ਜੂਨ ਦੀ ਖਬਰ ਨੂੰ ਧੁਮਾਇਆ, ਫੈਲਾਇਆ, ਬਦਨਾਮ ਕੀਤਾ, ਪਰ ਮੇਰੀਆਂ ਨਜ਼ਰਾਂ 'ਚੋਂ ਕੁਦਰਤੀ ਬੀਤੇ ਦਿਨੀ ਟ੍ਰਿਬਿਊਨ ਦੇ ਵਿੱਚ ਸਬ ਐਡੀਟਰ ਔਰ ਇਹ ਕੰਵਰ ਸੰਧੂ ਜਦੋਂ ਜਿਹੜਾ TV ਪ੍ਰੋਗਰਾਮ ਡੇ ਐਂਡ ਨਾਈਟ ਦਾ ਹੋਸਟ ਸੀ ਔਰ ਇਹਨੇ ਇੱਕ ਡਾਕੂਮੈਂਟਰੀ ਬਣਾਈ
ਜੂਨ 84 ਦੇ ਉੱਤੇ, ਜਿਸ ਤੇ ਕੁਝ ਹਿੱਸੇ ਇਤਰਾਜ਼ਯੋਗ ਸੀ, ਉਹਦੇ ਤੇ ਅਸੀਂ ਵੀ ਬਰਾਬਰ ਆਪਣੀ ਟਿੱਪਣੀ ਕੀਤੀ ਔਰ ਉਹਦੇ ਜਿਹੜੇ ਭਗਤ ਸੀ ਉਹ ਬੜੇ ਪਿੱਟੇ ਔਰ ਬਹੁਤਿਆਂ ਨੇ YouTube ਜਿੱਥੇ ਵੀਡੀਓਜ਼ ਲੋਡ ਹੋਈਆਂ ਉਹਦੇ ਥੱਲੇ ਕਈ ਮੇਰੇ ਖਿਆਲ 100 ਕਮੈਂਟ ਹੋਣਾ ਪਾਇਆ ਹੋਇਆ ਨੈਗੇਟਿਵ ਕਿ ਜੀ ਇਹ ਬਹੁਤ ਕੰਵਰ ਸੰਧੂ। ਪਰ ਮੈਂ ਸਮਝਦਾ ਵੀ ਅਲਟੀਮੇਟਲੀ ਇਹਨੂੰ ਪੰਜਾਬੀ 'ਚ ਕਹਿੰਦੇ ਨੇ ਵੀ ਪਾਜ ਮਲਮਾ ਲੈ ਜਾਂਦਾ। ਉਹਦੇ 'ਚ ਉਹਨੇ ਆਪਣੇ ਆਪ ਨੂੰ ਕੰਵਰ ਸੰਧੂ ਨੇ ਉਸ ਜੂਨ 84 ਵਾਲੇ 'ਚ ਬੜਾ ਨਿਊਟਰਲ ਗਰਾਊਂਡ ਦੇ ਉੱਤੇ ਕਿ ਜੀ ਅਸੀਂ ਤਾਂ ਦੇਖੋ ਪਿੰਡਾਂ ਵਾਲਿਆਂ ਦੀ ਸਾਈਡ ਵੀ ਦਿੱਤੀ ਹੈ, ਗਵਰਨਮੈਂਟ ਦੀ ਸਾਈਡ ਵੀ ਦਿੱਤੀ ਹੈ, ਐਜ਼ ਏ ਜਰਨਲਿਸਟ ਤਾਂ ਅਸੀਂ ਨਿਊਟਰਲ ਹੁੰਦੇ ਆ ਜਾਂ ਦੂਜੇ। ਪਰ ਉਹਦਾ ਇੱਕ ਆਰਟੀਕਲ ਜਿਹੜਾ ਕਿ ਹੁਣ ਉਹ ਸਬ ਐਡੀਟਰ ਹੈ ਟ੍ਰਿਬਿਊਨ 'ਚ, ਉਹ ਉਹਨਾਂ ਨੇ ਡੇ ਐਂਡ ਨਾਈਟ ਨੇ ਤਾਂ ਕੱਢ ਦਿੱਤਾ ਸੀ ਇਹ ਸਾਰੀ ਟੀਮ ਨੂੰ, ਔਰ ਉਹਦੇ 'ਚ ਇੰਨਾ ਬਾਇਸਡ ਆਰਟੀਕਲ ਹੈ ਜਿਹੜਾ ਕਿ ਜਦੋਂ ਕਿ ਮੈਂ ਉਸ ਆਪਣੇ ਜਦੋਂ ਰਿਸਪੌਂਡ ਇਹਨੂੰ ਕੀਤਾ ਸੀ ਮੈਂ ਕਿਹਾ ਸੀ ਵੀ ਇਸ ਦੀ ਜਿਹੜੀ ਗੁਫਤਾਰ ਦਸਤਾਰ ਰਫਤਾਰ ਹੈ ਉਹ ਖੱਬੇ ਪੱਖੀਆਂ ਵਾਲੀ ਲੱਗਦੀ ਹੈ, ਕਾਮਰੇਡਾਂ ਵਾਲੀ ਲੱਗਦੀ। ਉਦੋਂ ਬਹੁਤਿਆਂ ਨੇ ਕਿਹਾ ਸੀ ਜੀ ਨਹੀਂ ਇਹ ਕੋਈ ਆਰਗੂਮੈਂਟ ਨਹੀਂ ਹੁੰਦਾ ਕਿ ਤੁਸੀਂ ਇਹਦੇ ਨਾਲ ਕਿਸੇ ਨੂੰ ਕਰੋ, ਲੇਕਿਨ ਹੁਣ ਇਹ ਆਰਟੀਕਲ ਉਹੀ ਉਹਦੇ ਭਗਤ ਪੜ੍ਹ ਲੈਣ ਤੇ ਅੰਦਾਜ਼ਾ ਲਾ ਲੈਣ ਕਿ ਵੀ ਗੱਲ ਢਾਕੇ ਦੀ ਹੋ ਰਹੀ ਹੈ, ਇਹ ਜਾ ਕੇ ਸਾਊਥ ਅਫਰੀਕਾ ਦੀ ਗੱਲ ਕਰ ਰਿਹਾ, ਇਸ਼ੂ ਕੋਈ ਹੋਰ ਹੈ, ਔਰ ਇਹ ਸਿੱਖਾਂ ਦੀ ਕਿਰਪਾਨ, ਅਕਾਲ ਤਖਤ ਦੀ ਸੋਵਰਨਿਟੀ, ਅਕਾਲ ਤਖਤ ਦੇ ਉੱਤੇ ਪੋਲੀਟੀਕਲ ਡਿਸਕੋਰਸ, ਉਹਨਾਂ ਸਾਰਿਆਂ ਨੂੰ ਕਹਿ ਰਿਹਾ ਜੀ ਨਵਾਂ ਯੁੱਗ ਆ ਗਿਆ, ਬਦਲ ਗਿਆ, ਚਰਚ ਸਟੇਟ ਸੈਪਰੇਟ ਹੋ ਗਏ, ਹੁਣ ਇਹ ਬਿਲਕੁਲ ਬੰਦ ਕਰ ਦੇਣੀ ਚਾਹੀਦੀ ਹੈ ਪੋਲੀਟੀਕਲ ਐਕਟੀਵਿਟੀ, ਕੋਈ ਵੀ ਅਕਾਲ ਤਖਤ ਤੇ ਹੋਣਾ ਹੀ ਨਹੀਂ ਚਾਹੀਦਾ, ਮੰਜੀ ਸਾਹਿਬ ਦੀਵਾਨ ਹਾਲ 'ਚ ਹੋਣਾ ਚਾਹੀਦਾ। ਫਿਰ ਉਹ ਡਰਾ ਰਿਹਾ ਸਿੱਖਾਂ ਨੂੰ ਕਿ ਜੀ ਦੇਖੋ ਇਹ ਜੋ ਤੁਸੀਂ ਕਿਰਪਾਨਾਂ ਨਾਲ ਕੀਤਾ ਬਾਹਰ ਜਿਹੜੇ ਸਿੱਖ ਨੇ ਉਹਨਾਂ ਨੂੰ ਇਫੈਕਟ ਕਰੇਗਾ, ਇਹ ਜਿਹੜਾ ਸਿੱਖਾਂ ਨੂੰ ਹੱਕ ਮਿਲਿਆ ਭਾਰਤੀ ਸੰਵਿਧਾਨ 'ਚ ਕਿਰਪਾਨ ਵੇਅਰ ਐਂਡ ਬੀਅਰ ਪਹਿਨਣ ਦਾ ਔਰ ਰੱਖਣ ਦਾ, ਇਹ ਚਲਾ ਜਾਏਗਾ। ਸੋ ਹੈ ਤਾਂ ਆਰਟੀਕਲ ਲੰਬਾ ਚੌੜਾ ਪਰ ਕੁਝ ਹਿੱਸੇ ਉਹਦੇ ਮੈਂ ਸਮਝਦਾ ਵੀ ਪਹਿਲਾਂ ਤਾਂ ਉਹਦਾ ਟਾਈਟਲ ਹੀ ਜਿਹੜਾ ਉਹ ਬੜਾ ਆਫੈਂਡਿੰਗ ਹੈ। ਉਹਦਾ ਟਾਈਟਲ ਹੈ ਸਿੱਖ ਕਮਿਊਨਿਟੀਜ਼ ਸੈਲਫ ਇਨਫਲਿਕਟਿਡ ਵੂੰਡਸ, ਕਿ ਸਿੱਖ ਕੌਮ ਦੇ ਆਪੂ ਲੈ ਜ਼ਖਮ, ਸੈਲਫ ਇਨਫਲਿਕਟਿਡ ਵੂੰਡ ਕਿ ਆਪ ਹੀ ਜ਼ਖਮ ਲਏ ਨੇ। ਦ ਜੂਨ 6 incident once again reinforced the fact that the kind of introspection that was required within the community after 1984 has not happened। कि 6 ਜੂਨ ਦੀ ਜਿਹੜੀ ਘਟਨਾ ਹੈ ਇਹ ਇਸ ਗੱਲ ਨੂੰ ਦੁਬਾਰਾ ਯਾਦ ਕਰਵਾ ਰਹੀ ਹੈ ਕਿ ਜਿਹੜੀਆਂ ਜੂਨ 84 ਦੇ ਵਿੱਚ ਘਟਨਾਵਾਂ ਤੋਂ ਬਾਅਦ ਸਿੱਖਾਂ ਨੂੰ ਆਪਾ ਪੜਚੋਲ ਕਰਨੀ ਚਾਹੀਦੀ ਸੀ ਉਹ ਸਿੱਖਾਂ ਨੇ ਅੱਜ ਵੀ ਨਹੀਂ ਕੀਤੀ। ਇਹਦਾ ਮਤਲਬ ਜੂਨ 84 ਲਈ ਵੀ ਅਸੀਂ ਗੁਨਾਹਗਾਰ ਸੀ। ਹੁਣ ਇਹਦਾ ਅਸਲੀ ਰੰਗ ਕੰਵਰ ਸੰਧੂ ਦਾ ਬਾਹਰ ਆ ਰਿਹਾ। ਹਾਲਾਂਕਿ ਇਹਨੇ ਪਿੱਛੇ ਇੱਕ ਅੱਛਾ ਆਰਟੀਕਲ ਲਿਖਿਆ ਸੀ ਸ਼ਹੀਦ ਭਗਤ ਸਿੰਘ ਦੇ ਜਿਹੜਾ ਰਿਸ਼ਤੇਦਾਰ ਕੁਲਜੀਤ ਸਿੰਘ ਢੱਟ ਦੇ ਜਿਹੜਾ ਕਾਤਲਾਂ ਨੂੰ ਜਿਹੜਾ ਜਦੋਂ ਬੜੀ ਲਾਈਟ ਸਜ਼ਾ ਦਿੱਤੀ ਤਾਂ ਅਸੀਂ ਤਾਰੀਫ ਵੀ ਕੀਤੀ ਸੀ, ਉਸ ਐਡੀਟੋਰੀਅਲ ਨੂੰ ਅਸੀਂ ਡਿਸਕਸ ਵੀ ਕੀਤਾ ਸੀ। ਪਰ ਹੁਣ ਇਹ ਲਿਖਤ ਦੱਸਦੀ ਹੈ ਕਿ ਕਿਵੇਂ ਅਲਟੀਮੇਟਲੀ ਜਿਹੜਾ ਉਹ ਟਰੂਥ ਬਾਹਰ ਆ ਜਾਂਦੀ ਹੈ। ਹੁਣ ਇਹ ਸਿੱਖਾਂ ਨੂੰ ਕਹਿ ਰਿਹਾ ਜੀ ਤੁਸੀਂ ਕੁਛ ਨਹੀਂ ਸਿੱਖਿਆ, ਨਾ ਜੂਨ 84 ਸਿੱਖਿਆ ਸੀ, 30 ਸਾਲ ਬਾਅਦ ਵੀ ਤੁਸੀਂ ਜਿਹੜਾ ਉੱਥੇ ਹੀ ਹੋ, ਉਹੀ ਹਰਕਤਾਂ ਕਰ ਰਹੇ ਹੋ। ਔਰ ਇਹ ਬਿਗਨਿੰਗ 'ਚ ਕਹਿੰਦਾ ਦਾ ਕਲੈਸ਼ ਐਟ ਗੋਲਡਨ ਟੈਂਪਲ ਕੰਪਲੈਕਸ ਇਨ ਅੰਮ੍ਰਿਤਸਰ ਬਿਟਵੀਨ ਮੈਂਬਰਸ ਆਫ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਐਂਡ the task force of Sh੍ਰੋਮਣੀ Gurudwara Prabandhak Committee on June 6 demonstrates yet again that the committee has learned no lessons from the sordid happenings at this very place 30 years ago। ਹੁਣ ਇਹ ਪੱਤਰਕਾਰ ਹੈ, ਪੱਤਰਕਾਰ ਹਮੇਸ਼ਾ ਜੇ ਕਿਸੇ ਨਿਰਣੇ ਤੇ ਵੀ ਪਹੁੰਚਦਾ ਹੈ ਪਹਿਲਾਂ ਦੋਨਾਂ ਸਾਈਡਸ ਦੇ ਆਰਗੂਮੈਂਟ ਦੇ ਕੇ ਅਖੀਰ 'ਚ ਉਹ ਵੀ ਬਹੁਤ ਵਾਰੀ ਪੱਤਰਕਾਰ ਆਪਣਾ ਓਪੀਨੀਅਨ ਨਹੀਂ ਦਿੰਦੇ। ਅੰਮ੍ਰਿਤਸਰ ਦਾ ਪੁਲਿਸ ਕਮਿਸ਼ਨਰ ਔਲਖ ਕਹਿ ਰਿਹਾ ਹੈ ਕਿ ਜੀ ਸਿਮਰਨਜੀਤ ਸਿੰਘ ਮਾਨ ਦਾ ਕੋਈ ਜਿਹੜਾ ਉਹਦੇ 'ਚ ਹੱਥ ਨਹੀਂ ਹੈ ਔਰ ਕੋਈ ਬੰਦਾ ਉਹਦੀ ਪਾਰਟੀ ਦਾ ਵੀ ਨਹੀਂ ਨੇ ਜਿਹੜੇ ਫੜੇ ਗਏ ਨੇ। ਹੁਣ ਇਹ ਬਿਗਨਿੰਗ 'ਚ ਹੀ ਜਿਹੜਾ ਪਹਿਲਾਂ ਹੀ ਟਾਸਕ ਫੋਰਸ ਔਰ ਸ਼੍ਰੋਮਣੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਦੋਸ਼ੀ ਬਣਾ ਰਿਹਾ ਬਿਨਾਂ ਕੋਈ ਗੱਲ ਕੀਤੇ, ਜਿਹਦੇ ਬਾਰੇ ਈਵਨ ਜਿਹੜਾ ਪੁਲਿਸ ਕਮਿਸ਼ਨਰ ਅਦਰਵਾਈਜ਼ ਸੁਖਬੀਰ ਬਾਦਲ ਨੇ ਡਾਇਰੈਕਟਲੀ ਉਹਨੂੰ ਪੁੱਛਿਆ ਔਰ ਉਹਨਾਂ ਦਾ ਅੱਗੋਂ ਕੋਈ ਜਾਣੂ ਵਾਸ਼ਿੰਗਟਨ 'ਚ ਮੈਨੂੰ ਮਿਲਿਆ, ਉਹਦਾ ਔਲਖ ਹੈ ਉੱਥੇ ਪੁਲਿਸ ਕਮਿਸ਼ਨਰ, ਉਹਨੇ ਕਿਹਾ ਕਿ ਜੀ ਸਾਡੇ ਮੁੰਡੇ ਨੇ ਕੋਈ ਗਲਤ ਕੰਮ ਤਾਂ ਨਹੀਂ ਕੀਤਾ। ਮੈਂ ਕਿਹਾ ਜੀ ਨਹੀਂ, ਹੀ ਹੈਜ਼ ਬੀਨ ਫੇਅਰ। ਕਹਿੰਦੇ ਵੈਸੇ ਸੁਖਬੀਰ ਬਾਦਲ ਦਾ ਪ੍ਰੈਸ਼ਰ ਸੀ ਉਹਦੇ ਤੇ, ਪਰ ਉਹਨੇ ਕਿਹਾ ਜੀ ਦੇਖੋ ਜਿਹੜੀ ਗੱਲ ਠੀਕ ਨਹੀਂ ਹੈ ਵੀ ਮੈਨੂੰ ਪ੍ਰੈਸ਼ਰਾਈਜ਼ ਨਾ, ਉਹ ਚਾਹੁੰਦੇ ਸੀ ਕਿ ਮਾਨ ਨੂੰ ਵਿੱਚ ਬੁੱਕ ਕਰੋ ਔਰ ਫੜੋ ਉਹਨੂੰ ਔਰ ਬਾਕੀ ਬੰਦੇ ਫੜੋ। ਜਿਹੜਾ ਕੰਮ ਉਹਨੇ ਨਹੀਂ ਕੀਤਾ ਉਹ ਇਹਨੇ ਕਰ ਦਿੱਤੇ। ਹੁਣ ਇਹ ਕਹਿੰਦਾ ਕਿ ਆਇਰੋਨਿਕਲੀ ਦਾ ਕਲੈਸ਼ occurred on 30th anniversary of Operation Blue Star, unmindful of the solemn occasion, unruly members of both sides attacked each other with swords. A free-for-all ensued on the stairways of sacred Akal Takht, which is revered as the seat of temporal authority of the Sikhs. Police personnel who used avoid entering the holy precinct remained mere bystanders outside the complex.
ਹੁਣ ਉਹੀ ਕਹਾਣੀ ਕਿ ਜੀ ਉਹ ਪੌੜੀਆਂ ਤੇ ਹੋਇਆ, ਦੋਨੋਂ ਧਿਰਾਂ ਗੁੱਥਮ ਪੁਲਿਸ ਜਿਹੜੀ ਹੈ ਬਿਲਕੁਲ ਮੂਕ ਦਰਸ਼ਕ ਬਣੀ ਰਹੀ। ਸੈਂਕੜਿਆਂ ਪੁਲਿਸ ਦੇ ਸਿਵਲ ਦੇ ਵਿੱਚ ਵਰਦੀ ਸਿਵਲੀਅਨ ਕੱਪੜਿਆਂ ਦੇ ਵਿੱਚ ਜਿਨ੍ਹਾਂ ਨੇ ਉਹ ਗੁੰਡਾ ਫੋਰਸ ਦੇ ਨਾਲ ਕੋਆਰਡੀਨੇਟ ਕੀਤਾ, ਮਾਰ ਕੁਟਾਈ ਦੇ ਵਿੱਚ ਵੀ, ਬਾਅਦ 'ਚ ਫੜੋ ਫੜਾਈ 'ਚ ਵੀ ਜੀ। ਔਰ ਫਿਰ ਉਹ ਕਹਿੰਦਾ perhaps those who defiled the precincts of complex with unsheathed swords were unmindful of the fact that the community had struggled hard in the early 20th century to earn the freedom to bear the kirpan. Such incidents are bound to act as a dampener for those Sikhs who wish to have the right to carry their kirpans in public places abroad. ਬਿਨਾਂ ਇਸ ਇਸ਼ੂ ਨੂੰ ਦੇਖਿਆ ਕਿ ਵੀ ਉੱਥੇ ਕੀ ਉਹਦਾ ਇਸ਼ੂ ਸੀ, ਉਹਦਾ ਆਧਾਰ ਕੀ ਸੀ, ਲਬੇ ਲਵਾਬ ਕੀ ਸੀ, ਇਹਨੇ ਇੱਕਦਮ ਕਿਹਾ ਕਿ ਜੀ ਇਹ ਜਿਹੜਾ ਸਾਨੂੰ ਕਿਰਪਾਨ ਰੱਖਣ ਦਾ ਹੱਕ ਬੜੀ ਮੁਸ਼ਕਲ ਦੇ ਨਾਲ 20ਵੀਂ ਸਦੀ ਦੇ ਵਿੱਚ ਮਿਲਿਆ ਸੀ, ਅੰਗਰੇਜ਼ਾਂ ਨੇ ਦਿੱਤਾ ਗਿਆ। ਉਹਨੇ ਇੱਕ ਝੂਠੀ ਜਿਹੀ ਕਹਾਣੀ ਬਣਾਈ ਹੈ ਕਿ ਜੀ 1800, ਹੁਣ ਮੈਂ ਅੱਗੇ ਗੱਲ ਕਰਦਾ, ਪਰ ਹੁਣ ਉਹ ਇਹ ਕਹਿ ਰਿਹਾ ਜੀ ਇਹ ਤੁਹਾਡਾ ਕਿਰਪਾਨ ਦਾ ਹੱਕ ਚਲਾ ਜਾਏਗਾ ਜੇ ਤੁਸੀਂ ਇਵੇਂ ਕਰੋਗੇ। ਉਹ ਸਾਰੀ ਬਜਾਏ ਕਿ ਇੱਕ ਐਜ਼ ਏ ਪੱਤਰਕਾਰ ਪ੍ਰੋਬ ਕਰਦਾ ਕਿ ਇਹਦੇ 'ਚ ਇੰਡੀਅਨ ਏਜੰਸੀਜ਼ ਜਿਨ੍ਹਾਂ ਨੇ ਦੁਨੀਆ ਭਰ 'ਚ ਖਬਰ ਨੂੰ ਫੈਲਾਇਆ ਜੀ, ਇਸ਼ੂ ਉੱਥੇ ਲੋਕਲੀ ਕੀ ਸੀ, ਸ਼੍ਰੋਮਣੀ ਕਮੇਟੀ ਨੇ ਕਿਵੇਂ ਬਿਹੇਵ ਕੀਤਾ ਟੁਵਰਡਸ ਦਾ ਐਂਡ। ਭਾਵੇਂ ਉਹ ਆਪਣਾ ਕੋਈ ਪੀਸ ਆਫ ਐਡਵਾਈਸ, ਕੋਈ ਸੈਰਮਨ ਦਿੰਦਾ ਜਿਵੇਂ ਇਹਨੂੰ ਆਦਤ ਹੈ, ਪਰ ਜਿਸ ਤਰੀਕੇ ਦੇ ਨਾਲ ਸ਼ੁਰੂਆਤ ਉਹਨੇ ਪਹਿਲਾਂ ਹੀ ਕਨਕਲੂਜਨ ਕੱਢਿਆ ਹੋਇਆ ਕਿ ਉਹਨੇ ਕੀ ਕਹਿਣਾ, ਸਿੱਖਾਂ ਦੇ ਖਾਤੇ 'ਚ ਪਾਣਾ, ਖਾਲਿਸਤਾਨ ਦੇ ਖਾਤੇ 'ਚ ਪਾਣਾ, ਤੇ ਸਿੱਖਾਂ ਨੂੰ ਕਹਿਣਾ ਵੀ ਅਕਾਲ ਤਖਤ ਤੋਂ ਦੂਰ ਹੋ ਜਾਓ, ਸਿਆਸਤ ਨਾ ਕਰੋ ਇੱਥੇ, ਔਰ ਇੰਡੀਅਨ ਸਟੇਟ ਨੇ ਤੁਹਾਨੂੰ ਹੱਕ ਦਿੱਤਾ ਹੈ ਕਿਰਪਾਨ ਨੂੰ ਆਪਣਾ ਜਨਾਊ ਬਣਾ ਕੇ ਪਾਓ, ਔਰ ਆਪਣੀ ਪੋਲੀਟੀਕਲ ਸਟੇਟ ਦੀ ਗੱਲ ਨਾ ਕਰੋ, ਇੱਕ ਸਟੇਟ ਦੇ ਵਿੱਚ ਦੋ ਸਟੇਟਾਂ ਨਹੀਂ ਹੋ ਸਕਦੀਆਂ, ਇਹ ਐਂਡ ਦੇ ਵਿੱਚ ਕਹਿੰਦੇ। ਹੁਣ ਅੱਗੇ ਲੰਬਾ ਹੈ ਉਹਦਾ ਕਿਰਪਾਨ ਦੇ ਉੱਤੇ ਕਿ ਜੀ ਇਹ ਜਿਹੜਾ ਆਰਟੀਕਲ 25 ਸਿੱਖਾਂ ਨੂੰ ਕਿਰਪਾਨ ਦਾ ਹੱਕ ਦਿੰਦਾ ਹੈ, ਔਰ ਇਹ ਹੱਕ ਜਿਹੜਾ ਸਿੱਖਾਂ ਨੇ ਇਹ ਬੜੀ ਮੁਸ਼ਕਲ ਦੇ ਨਾਲ ਲਿਆ ਸੀ। ਔਰ ਇਹ ਕਹਿੰਦਾ ਕਿ ਜੀ 1849 'ਚ ਸਿੱਖਾਂ ਨੇ ਮਨ ਕੇ ਆਲਾ ਰਾਵਲਪਿੰਡੀ ਦੇ ਵਿੱਚ ਜਨਰਲ ਸਰ ਵਾਲਟਰ ਗਿਲਬਰਟ ਦੇ ਸਾਹਮਣੇ ਆਪਣੇ ਹਥਿਆਰ ਰੱਖੇ ਸੀ। ਉਹਦੇ ਤੋਂ ਬਾਅਦ 1914 ਤੱਕ ਸਿੱਖਾਂ ਨੂੰ ਪੰਜਾਬ 'ਚ ਕੋਈ ਹੱਕ ਨਹੀਂ ਸੀ ਕਿਰਪਾਨ ਪਹਿਨਣ ਦਾ, ਔਰ ਉਸ ਤੋਂ ਬਾਅਦ ਕਮਾਂਡਰ ਇਨ ਚੀਫ ਸਰ ਓ ਮੂਰ ਕ੍ਰੀਏਗ ਨੇ 1914 'ਚ ਸਿੱਖਾਂ ਤੇ ਤਰਸ ਕਰਕੇ ਉਹਨਾਂ ਨੂੰ ਇਹ ਹੱਕ ਦਿੱਤਾ, ਔਰ ਮਈ 1917 ਦੇ ਵਿੱਚ ਜਿਹੜੇ ਨੇ ਫਿਰ ਸਿੱਖਾਂ ਨੂੰ ਕਾਨੂੰਨੀ ਤੌਰ ਦੇ ਉੱਤੇ ਜਿਹੜਾ ਇਹ ਹੱਕ ਮਿਲਿਆ। ਇਸ ਤੋਂ ਵੱਡਾ ਕੋਈ ਝੂਠ ਨਹੀਂ ਹੈ। ਇਹਦਾ ਮਤਲਬ ਇਹ ਹੈ ਜੇ ਇਹਦੀ ਗੱਲ ਮੰਨ ਲਈ ਜਾਏ ਕਿ 1849 ਤੋਂ 1917 ਤੱਕ 67 ਸਾਲ ਸਿੱਖ ਅੰਮ੍ਰਿਤ ਛਕ ਕੇ ਕਿਰਪਾਨ ਨਹੀਂ ਸੀ ਪਾਉਂਦੇ, ਕਿਉਂਕਿ ਉਹਨਾਂ ਨੂੰ ਕਿਰਪਾਨ ਰੱਖਣ ਦਾ ਹੱਕ ਹੀ ਨਹੀਂ ਸੀ ਇਹਦੇ ਕਹਿਣ ਮੁਤਾਬਕ। ਹੁਣ ਇੱਕ ਚੀਜ਼ ਦਾ ਲੀਗਲ ਰਾਈਟ ਮਿਲਣਾ ਤੇ ਉਹ ਤੁਹਾਡਾ ਹਿੱਸਾ ਹੋਣਾ, ਇਹ ਦੋ ਗੱਲਾਂ ਨੇ। ਹੁਣ ਅਸੀਂ ਕਹਿੰਦੇ ਹਾਂ ਕਿ ਜੀ ਅੰਗਰੇਜ਼ਾਂ ਨੇ ਆਨੰਦ ਮੈਰਿਜ ਐਕਟ 1909 ਦੇ ਵਿੱਚ ਉਹਨਾਂ ਦੀ ਪ੍ਰਿਵੀ ਕੌਂਸਲ ਨੇ ਉਹਨੂੰ ਸੈਂਕਸ਼ਨ ਕੀਤਾ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਸਾਰੇ ਪੀਰੀਅਡ 200 ਸਾਲ 'ਚ ਆਨੰਦ ਕਾਰਜ ਹੁੰਦੇ ਨਹੀਂ ਸੀ, ਸਿੱਖ ਜਿਹੜੇ ਨੇ ਕੋਈ ਬੇਦੀ ਦੀਆਂ ਲਾਵਾਂ ਕਰਦੇ ਸੀ, ਪਰ ਜ਼ਾਹਰ ਹੈ ਕਿ ਜਿਹੜੀ ਚੀਜ਼ ਤੁਹਾਡੇ ਪਾਰਟ ਸੀ ਤੁਹਾਡੇ ਧਾਰਮਿਕ ਰਸਮ ਦਾ ਆਨੰਦ ਕਾਰਜ, ਉਹਨੂੰ ਕਾਨੂੰਨੀ ਮਾਨਤਾ ਮਿਲੀ। ਇਸੇ ਤਰ੍ਹਾਂ ਕਿਰਪਾਨ ਸਿੱਖਾਂ ਦੇ ਨਾਲ 3 ਸਦੀਆਂ ਤੋਂ ਹੈ। ਕਿਰਪਾਨ ਤਾਂ ਹਿੱਸਾ ਹੈ ਸਾਡਾ, ਉਹ ਸਿੱਖਾਂ ਨੇ ਜਾਂ ਅੰਗਰੇਜ਼ਾਂ ਨੇ, ਹਾਂ ਇਹ ਜ਼ਰੂਰ ਹੈ ਜਿਹੜੀ ਉਹਨਾਂ ਨੇ ਰਾਵਲਪਿੰਡੀ ਦੀ ਗੱਲ ਕੀਤੀ ਹੈ, ਉਹ ਜੰਗ ਦਾ ਮੈਦਾਨ ਸਿੱਖ ਹਾਰੇ, ਜਿਹੜੀ ਦੂਜੀ ਲੜਾਈ ਸੀ ਰਾਮਨਗਰ ਦੇ ਵਿੱਚ, ਹਾਰਨ ਤੋਂ ਬਾਅਦ ਜਦੋਂ ਤੁਸੀਂ ਸਰੈਂਡਰ ਕਰਦੇ ਹੋ, ਜਿਵੇਂ ਬੰਗਲਾਦੇਸ਼ ਵਾਰ ਵੇਲੇ ਅਸੀਂ ਦੇਖਦੇ ਹਾਂ, ਦੂਸਰਿਆਂ ਵੇਲੇ ਦੇਖਦੇ ਹਾਂ, ਫਿਰ ਜਿਹੜਾ ਜਨਰਲ ਹੁੰਦਾ ਵਿਰੋਧੀ, ਉਹ ਆਪਣਾ ਉਹਦੇ ਕੋਲ ਰਿਵਾਲਵਰ ਹੈ ਕਿ ਤਲਵਾਰ ਹੈ ਕਿ ਬਰਛਾ ਹੈ ਕਿ ਤੋਪ ਹੈ, ਜੋ ਵੀ ਆ ਉਹ ਰੱਖ ਦਿੰਦਾ ਇਹ ਦੱਸਣ ਦੇ ਲਈ ਕਿ ਵੀ ਮੈਂ ਆਪਣੇ ਹਥਿਆਰ ਰੱਖ ਰਿਹਾ। ਇਵੇਂ ਸਿੱਖਾਂ ਨੇ ਹਥਿਆਰ ਰੱਖੇ, ਪਰ ਹੁਣ ਇਹਦਾ ਉਹਦੇ ਚੋਂ ਇਹ ਕਨਕਲੂਡ ਕਰਨਾ ਕਿ ਜੀ ਅਗਲੇ 70 ਸਾਲ ਸਿੱਖਾਂ ਨੂੰ ਸਿੱਖ ਕਿਰਪਾਨ ਹੀ ਨਹੀਂ ਸੀ ਰੱਖ ਸਕਦੇ ਪੰਜਾਬ ਦੇ ਵਿੱਚ, ਇਹ ਗੱਲ ਬਿਲਕੁਲ ਗਲਤ ਹੈ, ਔਰ ਬਿਲਕੁਲ ਗਲਤ ਪ੍ਰੈਮਿਸ ਦੇ ਉੱਤੇ ਫਿਰ ਉਹਨੇ ਕਿਹਾ ਜੀ ਫੌਜ ਦੇ ਵਿੱਚ ਸਿੱਖਾਂ ਨੂੰ ਸਤੰਬਰ 1920 ਦੇ ਵਿੱਚ ਇਹ ਹੱਕ ਮਿਲਿਆ, ਕਿਉਂਕਿ ਉਹ ਵੀ ਇਸ ਲਈ ਮਿਲਿਆ ਕਿ ਵਰਲਡ ਵਾਰ 1 ਦੇ ਵਿੱਚ ਸਿੱਖਾਂ ਨੇ ਜਿਹੜਾ ਉਹ ਬੜੀ ਬਹਾਦਰੀ ਔਰ ਬੜੀ ਲਾਇਲਟੀ ਅੰਗਰੇਜ਼ਾਂ ਨੂੰ। ਕਿਸ ਕਿਸਮ ਦੇ ਜਰਨਲਿਸਟ ਹੈ, ਹਿਸਟੋਰੀਅਨ ਬਣਿਆ ਹੋਇਆ, ਔਰ ਗੱਲਾਂ ਇਹ ਕੀ ਕਰ ਰਿਹਾ। ਫਿਰ ਉਹ ਗੁਰਦੁਆਰਾ ਰਿਫਾਰਮ ਮੂਵਮੈਂਟ ਦੀ ਗੱਲ ਕਰਦਾ ਕਿ ਜੀ ਜਦੋਂ ਗੁਰਦੁਆਰਾ ਸੁਧਾਰ ਲਹਿਰ ਵੇਲੇ ਝਗੜਾ ਹੋਇਆ 1921-25 ਫਿਰ ਅੰਗਰੇਜ਼ਾਂ ਨੇ ਪਾਬੰਦੀ ਲਾਤੀ ਸੀ ਤਲਵਾਰ। ਉਹ ਭਾਈ ਇੱਕ ਵਾਰ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਜਦੋਂ ਕਿ ਉਹਨਾਂ ਦੀ ਸ਼ਾਇਦ ਯੂਨੀਅਨਿਸਟ ਪਾਰਟੀ ਦੀ ਸੀ, ਕੋਈ ਲਾਹੌਰ ਦੇ ਵਿੱਚ ਤਕਰਾਰ ਹੋਇਆ, ਉਦੋਂ ਕਿਰਪਾਨ ਦੇ ਉੱਤੇ ਵੱਡੀ ਕਿਰਪਾਨ ਉਹ ਵੀ ਪਾਬੰਦੀ ਲਾਈ ਸੀ, ਉਹਦੇ ਖਿਲਾਫ ਵੀ ਸਿੱਖਾਂ ਨੇ ਮੋਰਚਾ ਲਾਇਆ ਸੀ, ਔਰ ਜਿਹਨੇ ਪਹਿਲਾਂ ਜਾ ਕੇ ਗ੍ਰਿਫਤਾਰੀ ਦਿੱਤੀ ਸੀ ਉਹਨੂੰ ਬਾਅਦ ਕਹਿੰਦੇ ਹੀ ਕਿਰਪਾਨ ਬਹਾਦਰ ਸੀ, ਔਰ ਥੋੜੀ ਦੇਰ ਬਾਅਦ ਉਹਨਾਂ ਨੂੰ ਉਹ ਪਾਬੰਦੀ ਚੁੱਕਣੀ ਪਈ ਸੀ। ਇਦਾਂ ਕਦੇ ਨਹੀਂ ਹੋਇਆ ਅੰਗਰੇਜ਼ ਪਾਬੰਦੀ ਲਾ ਦੇਣ ਕਿਰਪਾਨ ਦੇ ਉੱਤੇ, ਔਰ ਸਿੱਖ ਜਿਹੜੇ ਨੇ 70 ਸਾਲ 1849 ਤੋਂ 1920 ਤੱਕ ਡੀਕਦੇ ਰਹੇ ਬੈਠ ਕੇ। ਹਾਂ ਜਦੋਂ ਵੀ ਕੋਈ ਕਾਰਵਾਈ ਕਿਤੇ ਹੁੰਦੀ ਹੈ, ਹਿੰਸਕ ਮਾਹੌਲ ਕਿਤੇ ਬਣਦਾ,
ਸਰਕਾਰ ਜਿਹੜੀ ਹੈ ਦਫਾ 144 ਲਾਉਂਦੀ ਹੈ ਜਾਂ ਫਾਇਰ ਆਰਮਸ ਨੂੰ ਕੈਰੀ ਕਰਨ ਦੇ ਉੱਤੇ ਪਾਬੰਦੀ ਲਾਉਂਦੀ ਹੈ। ਨਿਹੰਗ ਸਿੰਘ ਹਮੇਸ਼ਾ ਹੀ ਹਥਿਆਰਬੰਦ ਰਹੇ ਨੇ, ਅੰਗਰੇਜ਼ਾਂ ਦੇ ਜ਼ਮਾਨੇ 'ਚ ਵੀ ਉਹ ਮੋਰ ਦੈਨ ਕਿਰਪਾਨ 5 ਹਥਿਆਰ ਹੁੰਦੇ ਨੇ ਉਹਨਾਂ ਦੇ ਕੋਲ। ਸੋ ਮਤਲਬ ਤੁਸੀਂ ਇੱਕ ਗੱਲ ਨੂੰ ਆਪਣੇ ਝੂਠ ਨੂੰ ਜਸਟੀਫਾਈ ਕਰਨਾ ਜੀ ਤੁਹਾਨੂੰ ਬੜੀ ਮੁਸ਼ਕਲ ਨਾਲ ਇਹ ਕਿਰਪਾਨ ਦਾ ਹੱਕ ਮਿਲਿਆ ਤੇ ਇਹ ਜੋ ਤੁਸੀਂ ਲੜਾਈ ਕੀਤੀ ਹੈ 6 ਜੂਨ ਨੂੰ ਇਹ ਤੁਹਾਡਾ ਹੱਕ ਖੋਹ ਲੈਣਾ। ਹੁਣ ਉਹ ਗੁਰਦੁਆਰਾ ਰਿਫਾਰਮ ਮੂਵਮੈਂਟ ਦੀ ਗੱਲ ਕਰਦੇ ਆ, ਫਿਰ ਉਹ ਕਹਿੰਦਾ ਜੀ ਸਿੱਖ ਪੋਲੀਟੀਕਲ ਐਂਡ ਰਿਲੀਜੀਅਸ ਲੀਡਰਸ ਆਲਸੋ ਮਸਟ ਐਨਸ਼ੋਰ that groups are never allowed to fight their battles in the sacred precincts of Akal Takht. Perhaps, ਹੁਣ ਉਹਦੀ ਅਸਲੀਅਤ ਬਾਹਰ ਆਉਂਦੀ ਹੈ, perhaps the only way to avoid a repeat of June 6 incident would be to forbid all kinds of political activity at the Akal Takht. ਕਿ ਇਹਦਾ ਇੱਕੋ ਹੀ ਹੱਲ ਹੈ ਕਿ ਅਕਾਲ ਤਖਤ ਦੇ ਉੱਤੇ ਸਾਰੀ ਸਿਆਸੀ ਜਿਹੜੀ ਐਕਟੀਵਿਟੀ ਹੈ ਉਹਦੇ ਉੱਤੇ ਪਾਬੰਦੀ ਲਾ ਦਿੱਤੀ ਜਾਏ। ਹੁਣ ਕਹਿੰਦਾ ਜੀ ਪਹਿਲੇ ਪੀਰੀਅਡ 'ਚ ਕਿਉਂ ਸਿੱਖਾਂ ਦੀ ਐਕਟੀਵਿਟੀਜ਼ ਜੀ देयर would be some who would cringe at this thought and argue that the Akal Takht had been historically a seat of intense political activity, but then that was when the Sikhs were an independent nation in howsoever small an area it may have been. At that time the heads of the Sikh missiles would gather at Akal Takht to decide on all kinds of issues including personal disputes. There are accounts indicating that even at that time the missile chiefs would leave their weapons in the bungas while coming to the Akal Takht for confabulations. ਹੁਣ ਇਹ ਕਹਿ ਰਿਹਾ ਜੀ 18ਵੀਂ ਸਦੀ 'ਚ ਇਸ ਲਈ ਅਕਾਲ ਤਖਤ ਤੇ ਆਉਂਦੇ ਸੀ ਕਿ ਉਹਨਾਂ ਕੋਲ ਬੜਾ ਛੋਟਾ ਜਿਹਾ ਆਜ਼ਾਦ ਨੇਸ਼ਨ ਸੀ ਜੀ, ਔਰ ਇਹੀ ਗੱਲ ਇਹਨਾਂ ਨੂੰ ਚੁੱਭ ਰਹੀ ਹੈ। ਜਦੋਂ ਅੱਜ ਅਸੀਂ ਅਕਾਲ ਤਖਤ ਤੇ ਐਕਟੀਵਿਟੀ ਕਰਦੇ ਹਾਂ, ਕਰਨਾ ਚਾਹੁੰਦੇ ਹਾਂ, ਜਿਹੜੇ ਸਾਨੂੰ ਨਹੀਂ ਕਰਨ ਦੇਣਾ ਚਾਹੁੰਦੇ, ਸ਼੍ਰੋਮਣੀ ਕਮੇਟੀ ਖਾਲਿਸਤਾਨ ਜ਼ਿੰਦਾਬਾਦ ਨਾਲ ਨਹੀਂ ਲਾਉਣ ਦੇਣਾ। ਹੁਣ ਖਾਲਿਸਤਾਨ ਜ਼ਿੰਦਾਬਾਦ ਕੀ ਹੈ? ਜੇ ਇੱਕ ਸਟੇਟ ਦੀ ਗੱਲ 18ਵੀਂ ਸਦੀ 'ਚ ਸਿੱਖ ਅਕਾਲ ਤਖਤ ਤੇ ਕਰਦੇ ਸੀ ਆ ਕੇ, ਅੱਜ ਵੀ ਉਹ ਸਟੇਟ ਦੀ ਗੱਲ ਕਰਦੇ ਨੇ ਆ ਕੇ ਅਕਾਲ ਤਖਤ ਤੇ। ਔਰ ਜਿਵੇਂ ਉਦੋਂ ਉਹਨਾਂ ਨੂੰ ਮੁਗਲ, ਮੱਸਾ ਰੰਗੜ ਜਾਂ ਅਬਦਾਲੀ ਵਰਗੇ ਆ ਕੇ ਰੋਕਦੇ ਸੀ, ਇਵੇਂ ਹੀ ਇਹ ਟਾਸਕ ਫੋਰਸ ਦੇ ਗੁੰਡੇ ਔਰ ਦੂਸਰੇ ਜਿਹੜੇ ਰੱਖੇ ਹੋਏ ਨੇ ਇਹ ਸਿੱਖਾਂ ਨੂੰ ਰੋਕਦੇ ਨੇ। ਅੱਜ ਸਿੱਖ ਡੈਮੋਕ੍ਰੈਟਿਕਲੀ ਕਰਦੇ ਨੇ ਤੇ ਇਹ ਵੈਪਨਸ ਨਾਲ ਰੋਕਦੇ ਨੇ। ਸੋ ਜ਼ਾਹਰ ਹੈ ਕਿ ਉਸ ਪੀਰੀਅਡ ਦੇ ਵਿੱਚ ਜਿਹੜੀ ਸਾਰੀ ਸਿੱਖਾਂ ਦੀ ਪਰਸੀਕਿਊਸ਼ਨ ਹੋਈ, ਜਦੋਂ ਸਿੱਖ ਮੰਨ ਲੈਂਦੇ ਅਕਾਲ ਤਖਤ ਸਾਡਾ ਸੋਵਰਨ ਨਹੀਂ ਹੈ, ਅਸੀਂ ਪੋਲੀਟੀਕਲ ਪਾਵਰ ਨਹੀਂ ਮੰਗਦੇ, ਮੁਗਲਾਂ ਦੇ ਥੱਲੇ 800 ਸਾਲ ਤੋਂ ਜੁੱਤੀਆਂ ਖਾ ਹੀ ਰਹੇ ਸੀ, ਬਾਕੀ ਹਿੰਦੁਸਤਾਨੀ ਉਹਨਾਂ ਦੀ ਤਰ੍ਹਾਂ ਉਹ ਵੀ ਉਹਦਾ ਇੱਕ ਹਿੱਸਾ ਹੁੰਦੇ। ਸੋ ਅਸਲੀ ਗੱਲ ਇਹ ਬੜੀ ਚੰਗੀ ਤਰ੍ਹਾਂ ਸਮਝਦੇ ਨੇ ਇਹ ਕਾਮਰੇਡ, ਲੇਕਿਨ ਇਹ ਸਿੱਖਾਂ ਨੂੰ ਪਹਿਲਾਂ ਇੱਕ ਖੌਫ ਦੇ ਕੇ ਜੀ ਦੇਖੋ ਤੁਹਾਡਾ ਇਮੇਜ ਕਿੰਨਾ ਮਾੜਾ ਹੋ ਗਿਆ ਇੰਨਾ ਬੜਾ, ਫਿਰ ਹੁਣ ਉਹ ਅਕਾਲ ਤਖਤ ਦਾ ਜਿਹੜਾ ਉਹ ਥੱਲਾ ਲਾਣ ਦੇ ਲਈ ਆ ਗਏ ਨੇ। ਹੁਣ ਉਹ ਗੱਲ ਪੋਲੀਟੀਕਲ ਪਾਵਰ ਦੀ ਕਰਦਾ, ਜਿਹੜੀ ਗੱਲ ਮੈਂ ਸਮਝਦਾ ਵੀ ਬੜੀ ਇੰਪੋਰਟੈਂਟ ਹੈ। Now with the Sikhs being a part of the nation state, ਕਿ ਸਿੱਖ ਜਿਹੜੇ ਨੇ ਹੁਣ ਇੰਡੀਅਨ ਨੇਸ਼ਨ ਸਟੇਟ ਦਾ ਹਿੱਸਾ ਬਣੇ ਹੋਏ ਨੇ, any effort to vest the Akal Takht with political power has the potential for leading to confrontation with the state. The last time such an attempt was made in June 84 and the consequences are before us. ਆਹ ਹੈ ਹਕੀਕਤ। ਉਹ ਕਹਿੰਦਾ ਹੈ ਕਿ ਵੀ ਕੋਈ ਵੀ ਜਿਹੜਾ ਇਹ ਯਤਨ ਹੈ ਅਕਾਲ ਤਖਤ ਨੂੰ ਪੋਲੀਟੀਕਲ ਪਾਵਰ ਦੇ ਤੌਰ ਤੇ ਐਮਰਜ ਕਰਾਉਣ ਦਾ, ਉਹ ਇੰਡੀਅਨ ਸਟੇਟ ਦੇ ਨਾਲ ਕਨਫਲਿਕਟ ਹੋਏਗਾ। ਔਰ 30 ਸਾਲ ਪਹਿਲਾਂ ਵੀ ਸਿੱਖਾਂ ਨੇ ਇਹੀ ਯਤਨ ਕੀਤਾ ਸੀ। ਪਿੰਡਾਂ ਵਾਲਿਆਂ ਬਾਰੇ ਉਹ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਆਪਣੀ ਸੋਵਰਨਿਟੀ ਜਿਹੜੀ ਐਸਰਟ ਕੀਤੀ ਸੀ ਔਰ ਇੰਡੀਅਨ ਸਟੇਟ ਦੇ ਨਾਲ ਜਿਹੜਾ ਉਹ ਟਕਰਾਅ ਹੋਇਆ ਸੀ। ਸੋ ਐਗਜ਼ੈਕਟਲੀ ਮਿਸਟਰ ਕੰਵਰ ਸੰਧੂ, ਦੈਟ ਇਜ਼ ਵਾਟ ਵੀ ਵਾਂਟ। ਤੁਸੀਂ ਜਾ ਕੇ ਲੜੋ ਇੰਡੀਅਨ ਸਟੇਟ ਦੇ ਨਾਲ, ਬੜੇ ਹੋਏ ਉਹਨਾਂ ਦੀ ਕੱਛ ਦੇ ਵਿੱਚ। ਅਕਾਲ ਤਖਤ ਤੇ 2 ਸਿੱਖ ਰਹਿ ਜਾਣਗੇ, ਕਦੇ ਸ਼ਹੀਦ ਗੁਰਬਖਸ਼ ਸਿੰਘ ਵਾਂਗ 30 ਸਿੱਖ ਜਿਹੜੇ ਨੇ ਉਹਦੀ ਸੋਵਰਨਿਟੀ ਨੂੰ ਪ੍ਰੋਟੈਕਟ ਕਰਨ ਲਈ ਅਬਦਾਲੀ ਦੇ ਨਾਲ ਟਕਰਾਣਗੇ, ਜਾਂ ਅੱਜ 6 ਜੂਨ ਨੂੰ ਨੌਜਵਾਨਾਂ ਨੇ ਜਿਨ੍ਹਾਂ ਨੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਮਾਰੇ ਨੇ, ਉਹ ਅਕਾਲ ਤਖਤ ਦੀ ਸੋਵਰਨਿਟੀ, ਸਿੱਖ ਰਾਜ ਦੀ ਸੋਵਰਨਿਟੀ ਦੀ ਗੱਲ ਕੀਤੀ, ਜਿਹੜੀ ਕਿ ਇਹਨਾਂ ਨੂੰ ਜਿਹੜੀ ਹੈ ਉਹ ਪਚਦੀ ਨਹੀਂ ਹੈ। ਹੁਣ ਇਹ ਫਰਦਰ ਇਹ ਕਹਿੰਦਾ ਕਿ while broad religious directions from Akal Takht to the Sikh community would be in order, any congregation in or around the Akal Takht having political overtones is rife with dangers of the June 6th kind. ਕਿ ਜੀ ਧਾਰਮਿਕ ਗੱਲ ਅਕਾਲ ਤਖਤ ਤੇ ਹੋ ਜਾਏ, ਕੋਈ ਵੀ ਕਰ ਲੇ, ਪਰ ਕੋਈ ਵੀ ਸਿਆਸੀ ਗੱਲ ਕਰਨਾ ਉਹੀ ਕੁਝ ਕਰੇਗਾ ਜੋ ਜੂਨ 6 ਨੂੰ ਹੋਇਆ। In order to prevent such clashes again, it is necessary to ban all speeches and functions within the precincts of the Golden Temple that are not religious in nature. ਕਿ ਸਿਰਫ ਧਾਰਮਿਕ ਕੀਰਤਨ ਕਰੋ, ਕਥਾ ਕਰੋ, ਹੋਰ ਕੋਈ ਸਿਆਸੀ ਗੱਲ ਉੱਥੇ ਨਾ ਹੋਏ। Such functions be held at Manji Sahib Diwan Hall
which lies between the main complex and the hostel complex। ਜੇ ਮੰਜੀ ਸਾਹਿਬ 'ਚ ਜਾ ਕੇ ਕਰੋ ਤੇ ਜੇ ਮੰਜੀ ਸਾਹਿਬ 'ਚ ਸਿੱਖ ਕਰਨਗੇ, ਇਹ ਸ਼੍ਰੋਮਣੀ ਕਮੇਟੀ ਦੇ ਗੁੰਡੇ ਰੋਕਣਗੇ, ਉਦੋਂ ਕਿਰਪਾਨਾਂ ਚੱਲਣਗੀਆਂ, ਫਿਰ ਕੰਵਰ ਸੰਧੂ ਕੀ ਕਹੇਗਾ ਜੀ? ਫਿਰ ਇਹ ਕਹੇਗਾ ਜੀ ਇਹ ਬੰਦ ਕਰੋ, ਇਹ ਕਿਰਪਾਨਾਂ ਹੀ ਸਿੱਖਾਂ ਦੀਆਂ ਲੈ ਲਓ, ਇਹਨਾਂ ਨੂੰ ਬਿਲਕੁਲ ਇੰਡੀਅਨ ਸਟੇਟ ਦਾ ਬਣਾ ਦਿਓ। ਲੜਾਈ ਤਾਂ ਇੱਥੇ ਹੋਏ ਉੱਥੇ ਹੋਏ, ਇਹ ਤਾਂ ਕਿਤੇ ਵੀ ਲੜਾਈ ਹੈ। ਔਰ ਕਰ ਕੌਣ ਰਹੇ ਨੇ? ਜਿਹੜੇ ਚਾਹੁੰਦੇ ਨਹੀਂ ਕਿ ਸਿੱਖ ਆਪਣੀ ਫਰੀडम ਦੀ ਗੱਲ ਕਰਨ। ਔਰ ਹੁਣ ਜਿਹੜਾ ਕਨਕਲੂਜਨ ਦੇ ਵਿੱਚ ਇਹਨੇ ਆਰਟੀਕਲ ਤਾਂ ਲੰਬੇ, ਉਹਨੇ ਮੀਰੀ ਪੀਰੀ ਨੂੰ ਹੀ ਚੈਲੰਜ ਕਰ ਦਿੱਤਾ। ਉਹਨੇ ਕਿਹਾ ਜੀ ਇਹ ਜਿਹੜੀ ਸਿੱਖ ਕਹਿੰਦੇ ਨੇ ਕਿ ਜੀ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦੀਆਂ 2 ਕਿਰਪਾਨਾਂ ਪਹਿਨੀਆਂ, ਇਹ ਬਾਹਰ ਵੀ ਚਰਚ ਤੇ ਸਟੇਟ ਦੇ ਇਕੱਠੇ ਹੋਣ ਦੀ ਗੱਲ ਕੀਤੀ ਸੀ। ਇਹ ਐਕਸਪੈਰੀਮੈਂਟ ਜਿਹੜਾ ਫੇਲ ਹੋ ਗਿਆ ਔਰ ਹੁਣ ਜਿਹੜਾ ਇਸ ਦੀ ਕੋਈ ਥਾਂ ਨਹੀਂ ਹੈ, ਕਿਉਂਕਿ ਕੋਈ ਇੱਕ ਸੁਪੀਰੀਅਰ ਹੋਏਗੀ, ਇੱਕ ਇਨਫੀਰੀਅਰ ਹੋਏਗੀ। ਔਰ ਸਿੱਖੀ ਦੇ ਵਿੱਚ ਜਿਹੜਾ ਇਸ ਨੂੰ ਕਹਿਣਾ ਇਹ ਠੀਕ ਹੈ, ਧਾਰਮਿਕ ਅਕੀਦੇ ਨਾਲ ਇਸ ਗੱਲ ਨੂੰ ਅਸੀਂ ਕਹੀ ਜਾਏ, ਪਰ ਪੋਲੀਟੀਕਲੀ ਜਿਹੜਾ ਉਹ ਠੀਕ ਨਹੀਂ ਹੈ। ਫਿਰ ਉਹ ਸਟੇਟ ਦੀ ਗੱਲ ਕਰਦਾ ਹੈ ਜੀ ਕਿਵੇਂ it is not out of place to mention that the June 6 incident once again reinforced the fact that the kind of introspection that was required after 1984 has not happened। कि वो जिवें मैं पहला पढ़ी चुका है, there is little doubt that the military action by the government to evict the armed supporters of Jarnail Singh Pindrawale from Golden Temple between June 3rd and 6th 1984 was ill time and properly executed। ਹੁਣੇ ਜੂਨ 84 ਦੇ ਘੱਲੂਘਾਰਿਆਂ ਨੂੰ ਜਿਵੇਂ ਇਹਨੇ ਆਪਣੇ ਡਾਕੂਮੈਂਟਰੀ 'ਚ ਜਸਟੀਫਾਈ ਕੀਤਾ ਸੀ, ਉਹਨੇ ਕਿਹਾ ਕਿ ਜੀ ਵੈਸੇ ਉਹ ਫੌਜ ਨੇ ਗਲਤ ਟਾਈਮ ਤੇ ਕੀਤਾ, ill timed and poorly ਜਿਹੜਾ ਉਹ ਮਾੜੇ ਢੰਗ ਨਾਲ ਕੀਤਾ। that is precisely why it still rankles। ਇਸ ਲਈ ਸਿੱਖਾਂ ਨੂੰ ਅੱਜ ਵੀ ਤਕਲੀਫ ਹੁੰਦੀ ਹੈ। however the Sikh leadership has no answers on how it allowed its political agitation Dharmyudh Morcha in support of their long list of demands to take the shape of a full-blown armed struggle spearheaded by Jarnail Singh Pindrawale। ਇਹ ਵਿਚਲਾ ਕਾਮਰੇਡ ਬੋਲ ਰਿਹਾ ਕਿ ਉਹ ਤਾਂ ਠੀਕ ਹੈ, ਫੌਜ ਨੇ ਮਾੜੇ ਟਾਈਮ ਤੇ ਕੀਤਾ, ਗਲਤ ਤਰੀਕੇ ਨਾਲ ਕੀਤਾ, ਪਰ ਸ਼੍ਰੋਮਣੀ ਅਕਾਲੀ ਦਲ ਨੇ ਕਿਸ ਤਰ੍ਹਾਂ ਧਰਮਯੁੱਧ ਮੋਰਚੇ ਨੂੰ ਜਿਹੜਾ ਉਹ ਫੁੱਲ ਫਲੈਜਡ ਇੱਕ ਆਰਮਡ ਜਿਹੜਾ ਉਹ ਰੈਬੈਲੀਅਨ ਦੇ ਵਿੱਚ ਕਨਵਰਟ ਕਰਵਾ ਦਿੱਤਾ ਭਿੰਡਰਾਂਵਾਲਿਆਂ ਦੇ ਥੱਲੇ। ਇਟ ਕਾਂਟ ਬੀ ਡਿਨਾਈਡ that the sophisticated arms and ammunition that were amassed at the 6 holiest of the holy shrines as a consequence of the agitation had paved the way for Operation Blue Star। ਇਹ ਉਹੀ ਆਰਗੂਮੈਂਟ ਹੈ ਜੀ ਕਿ ਜੀ ਜੇ ਉਹਨੇ ਕਿਹਾ ਜੀ ਬੜੇ ਸੋਫਿਸਟੀਕੇਟ ਹਥਿਆਰ ਅੰਦਰ ਰੱਖੇ ਹੋਏ ਸੀ ਭਿੰਡਰਾਂਵਾਲਿਆਂ ਨੇ, ਜੇ ਇਹ ਨਾ ਰੱਖੇ ਹੁੰਦੇ ਤੇ ਬਲੂ ਸਟਾਰ ਨਹੀਂ ਸੀ ਹੋਣਾ, ਦਰਬਾਰ ਸਾਹਿਬ ਤੇ ਹਮਲਾ ਨਹੀਂ ਸੀ ਹੋਣਾ। ਸੋ ਇਹ ਹੈ ਜਿਹਨੂੰ ਕਹਿੰਦੇ ਨੇ ਕਿ ਬਿੱਲੀ ਥੈਲੇ ਚੋਂ ਬਾਹਰ ਆਣਾ। ਇਹ ਕੰਵਰ ਸੰਧੂ ਦੀ ਨਸਲ ਦੇ ਸਾਰੇ ਹੀ ਲੋਕਾਂ ਦੀ ਕਿ ਜਿਹੜੀਆਂ ਇਸ ਕਿਸਮ ਦੀਆਂ ਗੱਲਾਂ ਕਰਦੇ ਨੇ। ਔਰ ਅਖੀਰ 'ਚ ਉਹਨੇ ਜੋ ਐਂਡ ਕੀਤਾ, ਮੈਂ ਉਹਦੇ ਨਾਲ ਹੀ ਫਿਰ ਇਸ ਨੂੰ ਆਪਣਾ ਸਮੇਟਦਾ ਵਿਚਾਰਾਂ ਨੂੰ। ਨੋ ਲੈਸਨਸ ਲਰਨਡ, ਉਹ ਕਹਿੰਦਾ ਜੀ ਕੋਈ ਸਬਕ ਨਹੀਂ ਸਿੱਖਿਆ। ਬਟ ਅਨਫੋਰਚੂਨੇਟਲੀ the series of events that took place even after 1984 at the complex goes to show that neither the Sikh leadership nor the vocal members of the committee have learned the lessons। ਕਿ 29 ਸਾਲਾਂ 'ਚ ਨਾ ਹੀ ਸ਼੍ਰੋਮਣੀ ਕਮੇਟੀ ਨੇ, ਨਾ ਹੀ ਸਿੱਖ ਲੀਡਰਸ਼ਿਪ ਨੇ, ਨਾ ਹੀ ਜਿਹੜੇ ਬੜੇ ਸਿੱਖਾਂ ਦੀ ਗੱਲ ਕਰਨ ਵਾਲੇ ਲੋਕ ਨੇ। One recalls how during the Akali Dal government of Barnala in 1986 the police had to be sent into the complex to clear it of certain unruly elements। ਕਿ ਬਰਨਾਲੇ ਨੇ ਕਿਵੇਂ ਉਹਨੂੰ ਵੀ ਜਸਟੀਫਾਈ ਕਰ ਰਿਹਾ 30 ਅਪ੍ਰੈਲ 1986 ਨੂੰ ਜਿਹੜੇ ਬਰਨਾਲੇ ਨੇ ਭੇਜਿਆ ਕਿ ਜਿਹਨੇ ਅਨਰੂਲੀ ਐਲੀਮੈਂਟਸ ਜਿਹੜੇ ਨੇ ਉਹਨਾਂ ਨੂੰ ਠੀਕ ਕੀਤਾ ਸੀ। Then again in 1988 when armed militants took control of Golden Temple complex the government had to use the national security guards to get them out। ਇਹ ਹੁਣ 1988 ਦੀ ਗੱਲ ਕਰ ਰਿਹਾ ਬਲੈਕ ਥੰਡਰ ਕਿ ਜੀ ਉਦੋਂ ਵੀ ਵੜ ਗਏ ਸੀ ਮਿਲੀਟੈਂਟਸ, ਉਹਨਾਂ ਨੂੰ ਕਮਾਂਡੋ ਭੇਜਣੇ ਪਏ ਸੀ। Photographs of the militants coming out of the complex with their hands raised appearing in newspapers again and again reminds one of the shameful episode। ਹੁਣ ਇੱਥੇ ਫੇਰ ਇਹ ਪੂਰੀ ਇੰਡੀਅਨ ਗਵਰਨਮੈਂਟ ਦੀ ਵਰਸ਼ਨ ਹੈ। ਹਾਲਾਂ ਫੈਕਟ ਇਹ ਹੈ ਕਿ ਬਲੈਕ ਥੰਡਰ ਵੇਲੇ ਜੇ ਅੰਦਰੋਂ 90 ਬੰਦਿਆਂ ਨੇ ਸਰੈਂਡਰ ਕੀਤਾ ਸੀ ਤੇ ਸਾਰੇ ਦੇ ਸਾਰੇ ਵਿਦਨ 3 months ਬਰੀ ਕਰ ਦਿੱਤੇ ਗਏ ਸੀ, ਕਿਉਂ ਕੋਈ ਕੇਸ ਨਹੀਂ ਸੀ, ਕਿਉਂਕਿ ਹੈ ਹੀ ਬੰਦੇ ਉਹਨਾਂ ਦੇ ਸੀ। ਉਹ ਪੂਰਾ ਇੱਕ ਇੰਟੈਲੀਜੈਂਸ ਆਪਰੇਸ਼ਨ ਸੀ। ਇਹ ਕਿਸ ਕਿਸਮ ਦਾ ਪੱਤਰਕਾਰ ਹੈ ਜਿਹੜਾ ਕਿ ਗਵਰਨਮੈਂਟ ਦੀ ਵਰਜਨ ਨੂੰ ਜਿਹੜਾ ਉਹ ਰਿਪੀਟ ਕਰ ਰਿਹਾ। Similarly, TV grabs of the June 6 incident, which though of a different scale and manner, is yet another example of the community's self-inflicted wounds। ਕਿ ਇਸੇ ਤਰ੍ਹਾਂ 6 ਜੂਨ ਦੀ ਘਟਨਾ ਦੀਆਂ ਜਿਹੜੀਆਂ ਤਸਵੀਰਾਂ ਚਾਰ ਚਫੇਰੇ ਗਈਆਂ ਨੇ, ਭਾਵੇਂ ਉਹਨਾਂ ਦਾ ਮਿਆਰ ਜਾਂ ਮੈਨਰ ਵੱਖਰਾ ਹੈ, ਪਰ
ਇਹ ਇੱਕ ਹੋਰ ਸਾਡੇ ਲਈ ਰਿਮਾਈਂਡਰ ਹੈ ਕਿ ਅਸੀਂ ਆਪਣੇ ਜ਼ਖਮ ਜਿਹੜੇ ਨੇ ਸੈਲਫ ਇਨਫਲਿਕਟਡ ਵੂਨ ਹੁੰਦਾ ਆਪਣੇ ਪੈਰਾਂ ਤੇ ਕੁਹਾੜੀ ਮਾਰਨਾ, ਅਸੀਂ ਆਪ ਹੀ ਆਪਣੇ ਜ਼ਖਮ ਕਰ ਰਹੇ ਹਾਂ। ਸੋ ਇਹ ਹੈ ਟਰੂਥ ਆਫ ਦਾ ਕੰਵਰ ਸੰਧੂ, ਜਿਸ ਨੂੰ ਡਿਫੈਂਡ ਕਰ ਰਹੇ ਸੀ ਉਦੋਂ ਕਈ ਵੀ ਕਿ ਜੀ ਨਹੀਂ ਚਲੋ ਕੁਝ ਵੀ ਕੀਤਾ ਹੈ, ਫਿਲਮ 'ਚ ਉਹਨੇ ਦਿਖਾਇਆ ਹੈ ਜੀ, ਸਿੱਖਾਂ ਦੀ ਗੱਲ ਵੀ ਦਿਖਾਈ ਹੈ ਜੀ, ਆਹ ਇਹਦੀ ਹਕੀਕਤ ਹੈ ਵੀ ਇਹਨੂੰ ਅਕਾਲ ਤਖਤ ਤੋਂ ਸਮੱਸਿਆ ਹੈ, ਮੀਰੀ ਪੀਰੀ ਨੂੰ ਐਡ ਕਰਨਾ ਚਾਹੁੰਦਾ ਹੈ, ਪੋਲੀਟੀਕਲ ਐਕਟੀਵਿਟੀ ਬੈਨ ਕਰਨਾ ਚਾਹੁੰਦਾ ਹੈ, ਪਿੰਡਾਂ ਵਾਲਿਆਂ ਨੂੰ ਦੋਸ਼ੀ ਠਹਿਰਾਉਂਦਾ ਹੈ ਕਿ ਜੋ ਉਸ ਐਮੂਨੀਸ਼ਨ ਪਾਇਲ ਨਾ ਕਰਦੇ ਤਾਂ ਉਹਨਾਂ ਨੂੰ ਮੌਕਾ ਨਾ ਮਿਲਦਾ। 86-88 ਦੇ ਬਰਨਾਲਾ ਗਵਰਨਮੈਂਟ ਔਰ ਦੂਜੇ ਬਲੈਕ ਥੰਡਰ ਨੂੰ ਜਸਟੀਫਾਈ ਕਰ ਰਿਹਾ ਔਰ ਅਖੀਰ 'ਚ ਸਿੱਖਾਂ ਦੇ ਸਿਰ 'ਚ ਸੁਆਹ ਪਾ ਰਿਹਾ ਕਿ ਜੋ 6 ਜੂਨ ਨੂੰ ਹੋਇਆ ਇਹ ਸਾਡੇ ਸੈਲਫ ਇਨਫਲਿਕਟਡ ਵੂੰਡਸ ਨੇ, ਆਪਣੇ ਆਪੂ ਦਿੱਤੇ ਹੋਏ ਆਪਣੇ ਆਪ ਨੂੰ ਜ਼ਖਮ ਨੇ। ਸੋ ਦੈਟ ਇਜ਼ ਵਟ ਇਹ ਕਲਾਸ ਜਿਹੜੀ ਹੈ ਇਹ ਕਰ ਰਹੀ ਹੈ। ਤਾਂ ਫਿਰ ਵੀ ਜੇ ਸਿੱਖਾਂ ਨੂੰ ਲੱਗਦਾ ਚਲੋ ਕੋਈ ਕੁਛ ਤਾਂ ਲਿਖਦਾ ਹੀ ਹੈ ਫਿਰ ਤਾਂ ਰੱਬ ਹੀ ਰੱਖ ਜੀ। ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਦੇ ਨਾਲ ਲੈਣੇ ਬ੍ਰੇਕ। ਵਿਊਅਰਸ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹੋ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।